जस्ट टीवी देख रहे तो मैं केपी सिंह टू द पॉइंट भी तुहाडा सब का स्वागत करता। कैप्टन अमरिंदर सिंह ते नवजोत सिंह सिद्धू की तकरीबन हुण रोज दिन चर्चा करनी पै रही है। विरोधी कहिंदे ड्रामा करदे पए आ, हुण ड्रामे तो जिहड़ी तस्वीर आ अगे निकल चुकी है। कैप्टन अमरिंदर सिंह राणा गुरमीत सिंह सोढ़ी के सद्दे ते डिनर डिप्लोमेसी करते ते उस वक्त अमृतसर के नवजोत सिंह सिद्धू एक समागम के भाषण देंदे नज़र आते हैं तो उस विच कहिंदे आ कि इट नाल इट खड़का दवांगे। वो किस संदर्भ में किया गया उसनों समझने की जरूरत हैगी है। हाई कमान के कोल जिहड़े बाकी चेहरे हैगे आ वो मिलन की तांग विच रहिंदे आ। उस तो बाद हरीश रावत हरां दा बयान आउंदा है तो वह कहिंदे आ फैसला लैण बारे किसी नूं कोई रोक टोक नहीं हैगी। इस दे विचाले हरीश रावत यह भी कहिंदे आ कि हुण मैं जिम्मेवारी छड्डना चाहुंदा, उह हवाला दे रहे आ उत्तराखंड दे विच सियासी सरगर्मियां दा। इह सारियां गतिविधियां दे विचाले आम आदमी पार्टी फ्लोर टैस्ट की मंग कर बैठती है तो कैप्टन सिद्धू कलेश का यह पार्ट टू है तो असी यह सवाल पूछना किस ते हाईकमान का हथ है। पहला बयान सुन लिए दिते की गए। अज भी मैं हाईकमान को एको गल कह के आया कि जे मैं इस पंजाब मॉडल के उत्ते इन्हां लोकां दीआं आसां दे उत्ते खरा उतरूं मैं अगले साल 20 साल राजनीति दे विच कांग्रेस नूं जाण नहीं दूं। लेकिन जे तुसीं मैनूं निर्णय नहीं लैण दोगे तो फिर मैं इट ना इट भी खड़का। किसी थी प्रेजिडेंट को छूट ना हो तो फिर किसको छूट हो? सर आजादी किससे मांग रहे हैं सर? वो नहीं नहीं, या तो उनको फैसले लेने की आजादी आप लोग नहीं दे रहे हैं। किसने कहा? नहीं नहीं ऐसा नहीं है। पार्टी प्रेसिडेंट को हमेशा जो है जो पार्टी की परंपराएं हैं उसके अनुसार जो है चीजें तय हैं और उसके अनुसार उनको छूट लेने की। बड़ा सवाल इस डिबेट के असं ये पूछन जा रहे हैं कि 2022 की चोन जंग तो पहला मुक जाएगी पंजाब कांग्रेस अंदरूनी जंग। इस सवाल से बहस होगी। पैनल साडा मौजूद है, प्रोफेसर मनजीत सिंह पोलिटिकल एनालिस्ट ने, सुरजीत सिंह स्वैच कांग्रेस स्पोक्सपर्सन है, बड़े चिरों बाद अज साडे नाल डिबेट में शामिल हो रहे हैं। पेशे तो वकील ने स्वैच सर, थोड़ा बहुत स्वागत है। प्रोफेसर मनजीत सिंह थोड़ा बहुत स्वागत है। अहबाब सिंह गरेवाल आम आदमी पार्टी स्पोक्सपर्सन है, इन्हों की पार्टी फ्लोर टैसट मंगती पी है। गरेवाल साहब थोड़ा बहुत स्वागत है। अमरजीत सिंह धारनी श्रोमणी अकाली दल स्पोक्सपर्सन है, यह भी पेशे तो वकील है। धारनी साहब थोड़ा बहुत स्वागत है। सुरजीत सिंह स्वैच, नवजोत सिंह सिद्धू कहते इट ना इट खड़का दूंगा, ये जरूरत क्यों पै रही है इट ना इट खड़काउण दी? ते उस वेले बयान आता जो डिनर डिप्लोमेसी चलती पी हुंदी है, ये बद हजमी तो नहीं होगी डिनर डिप्लोमेसी की? स्वैच साहब नहीं देखो ये काम करने का जोश है, ये काम करने का जोश है, तो इसे जोश करके ही जिहड़ा हैगा वो नवजोत सिंह सिद्धू जिहड़े हैगे अपन पता उनका सुभाव हैगा जिवें उन्हां दा स्टाइल है गल करन दा काम करन दा। तो बाकी जो हैगा कांग्रेस पार्टी दे विच डॉक्टर सरदार नवजोत सिंह सिद्धू दे प्रधान बनन नाल जिहड़ा साडा वर्कर हैगा साडी पूरी पार्टी हैगी है उहदे विच वी जोश हैगा काम करने का। तो दूजे पासे जिहड़ी साडी सरकार हैगी है जिहड़े अपने मुख्यमंत्री कैप्टन अमरिंदर सिंह जी ने वो मच्योर ने, बड़ा लम्मा तजर्बा हैगा तो काम करने का पार्टी का सरकार का। तो इस तरह साडी हाईकमांड ने ये सानू दो बड़े वड्डे लीडर दिते ने पंजाब वास्ते, तो पार्टी के प्रधान सिद्धू साहब ते सरकार दे विच मुख्यमंत्री कैप्टन अमरिंदर सिंह जी जिन्हां दा काम करन दा तरीका वक्खरा हो सकता हैगा लेकिन इस तो ये अर्थ नहीं कढ़ना चाहीदा ते ना बनदा हैगा कि पार्टी विच जां सरकार विच कोई इदां दी गल हैगी है। चलो स्वैच साहब तुहाडी गल मान लैणे, तुहाडी गल मान लैणे, ये अर्थ नहीं कढ़ना चाहीदा, जिहड़े अर्थ कढ़दे पए ओह गलत कढ़दे पए आ। ये रोटी इकट्ठे क्यों नहीं खांदे फिर? रोटी ते इकट्ठे खा लो, अलग अलग क्यों खाई जांदे हो? नहीं कई बार खाधी रोटी कट्ठी कर जे कल कट्ठे रही तां वी ओह गल होई दिन तां डिनर कोई तुसीं इह तां हुंदा नहीं जरूरी कि 100% जिहड़ी हैगी है ओह हाजरी हुंदी है। किन्नी बार कट्ठे चाहां कीतीआं रोटियां खाधीआं है डिनर कीते लंच कीते है इकट्ठे ही ने। इहदे विच वी तुसीं ज्यादा जिहड़ी हैगी आपां नूं रीडिंग बिटवीन दी लाइनस वाली गल नहीं करनी चाहीदी। नहीं हुण बिटवीन दी लाइनस वाली गल नहीं रही, हुण बिटवीन दा टेबल वाली गल आ गई है। सर स्वैच साहब कट्ठे बहने पर दिखते नहीं कट्ठे।
नहीं नहीं बिल्कुल कट्ठे ने, पार्टी भी कट्ठी हैगी है ते सरकार भी हैगी है, एकजुट होके असीं जिहड़े हैगे काम कर रहे हां ते करदे रहांगे। 2022 दे विच वी तुसीं देखिआ होणा, देखो अपना केपी जी साडे जिहड़े इंचार्ज ने हरीश रावत जी, जिस दिन नवजोत सिंह सिद्धू ने इत्थे ओथ लई हैगी है प्रधानगी दी, उस दिन भी उन्होंने रिपीट किया हैगा कि सरदार नवजोत सिंह सिद्धू ते कैप्टन अमरिंदर सिंह दो वड्डे कद्दावर लीडर ने जिन्हां दी जिहड़ी अगवाई दे विच पार्टी साडी कल्ले पंजाब दा नहीं कि असीं कल्ले पंजाब दे 2022 दे चोणां लड़ांगे, असीं तां देश दीआं जिहड़ीआं पार्लीमेंट इलैक्शन आ रही 2024 दे विच उहदे विच भी दोनों नैशनल लैवल ते भी पार्टी दी अगवाई करनगे, इकट्ठे करनगे। ठीक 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 है अभाव गरेवाल, ये कट्ठे है डिनर जरूरी तो नहीं कट्ठे कर कर सकन, मजबूरियां होंदियां कोई किते है कोई किते है, जरूरी तो नहीं 100% सारे कट्ठे हो जाए, तुसी विच क्यों मीन में कड़ी ने क्यों फ्लोर टेस्ट की मांग करी बैठे हो अभाव गरेवाल? केपी जी गल इदां फ्लोर टेस्ट की मांग तो हो रही है क्योंकि 20 MLA के 28 MLA मिलकर कहते हैं कि साडा कॉन्फिडेंस नहीं रहा, विच मंत्री भी रहिंदे कि साडा चीफ मिनिस्टर च कॉन्फ्रेंस नहीं रहा। पहली गल तां सानू इह लगदा है कि बहुत वड्डा ड्रामा कीता जा रहा है, पंजाब दे लोगां दी अखां च घट्टा चुक्या जा रहा है। कारण यह है कि जे तुहानू कॉन्फ्रेंस नहीं रहा तुसीं कैबिनेट तों रिजाइन करो, जे तुहानू कॉन्फ्रेंस नहीं रहा तुसीं कहो कि भाई असीं सारा कैबिनेट जिहड़े नहीं असीं इहनां दे नाल फंक्शन नहीं कर सकते। सो इह पासिंग द बक दी गेम चल रही है। सिद्धू साहब की जिहड़ी तुसीं स्पीच का जिक्र कर रहे सी केपी जी, मैं सुन रहा सीगा, मैं आ कर दूं मैं फलाना कर दूं, उन्होंने अपनी स्पीच मैं 3 मिनट की स्पीच 12 बारी सिद्धू साहब ने अपना नाम नवजोत सिंह सिद्धू लिया ते 14 बारी मैं की, उन्हां दी मैं नहीं मुकदी ते उन्हां दी मैं दे नाल की हो रहा कि पंजाब दे मुद्दे साइडलाइन हो रहे हैं कितने पर अहबाब जी हुण चर्चा फिर दोबारा तो छिड़ गई है, कहिंदे सिद्धू साहब इट नाल इट खड़काउण लगे है ते आम आदमी पार्टी का झाड़ू है जिहड़ा इट्टां इकट्ठियां करन नूं तैयार हो जाए ते सिद्धू साहब इधर एंट्री कर सकते हैं, यह चर्चा भी होण लग पईआं अहबाब जी? केपी जी चर्चा का की हुंदा जी, चर्चा का कोई भी गल का कोई भी रोड़ दिंदा, इन्हां दी गल्लां च किसे भी तरीके की कोई असलियत नहीं है। असी अपना स्टैंड स्पष्ट कर चुके हैं, असी किसे भी तरीके नाल कांग्रेस सरकार तो निजात दिवाउणा चाहुंदे हां पंजाब नूं, ते जे उह ड्रामा करनगे असी उहनां नूं अपोज करांगे, इहो जी कोई गल्लबात नहीं है, मैं ऑफिशियली तुहानूं कह सकदा। ठीक है मिस्टर धारनी, अकाली दल फ्लोर टेस्ट की मांग क्यों नहीं करता? मिले हुए हो, तुहाडे ते इल्जाम लगदे वार वार धारनी साहब। देखो जी रात फ्लोर टेस्ट हो तो चुके हैं जी, और फ्लोर टेस्ट तुसी की कराओगे? 58 बंदे जेड़े हैगे है उस डिनर डिप्लोमेसी दे विच आउंदे हैगे। तुसी धारनी साहब एक मिनट, धारनी साहब तुसी श्योर हो 58 जने उत्थे हैगे सीगे, 8 MP हैगे सी, तुसी श्योर हो धारनी साहब? जां सरकार ने जो आंकड़े दसे आ तुसी उहनां ते बिलीव करदे पियो? नहीं मैं तां तुहाडा मीडिया जो दस रहा सी मैं तां उहदे ते बिलीव कर रहा हां, ਵੱਖ-ਵੱਖ ਜਿਹੜਾ ਮੀਡੀਆ ਹੈਗਾ ਉਹ ਲਗਭਗ ਜਿਹੜਾ ਹੈਗਾ 58-52 ਇਹ ਰੇਸ਼ੋ ਦੱਸ ਰਿਹਾ ਸੀ, ਔਰ 8 ਜਿਹੜੇ ਹੈਗੇ MPs ਬਾਰੇ ਕਹਿ ਰਿਹਾ ਸੀ, ਔਰ 30 ਦੇ ਕਰੀਬ ਸਾਬਕਾ MLA ਜਾਂ ਹਾਰੇ ਹੋਏ MLA ਜਾਂ ਇਸ ਤੋਂ ਇਲਾਵਾ ਜਿਹੜੇ ਚੇਅਰਮੈਨ ਵਗੈਰਾ ਹੈਗੇ ਉਹਨਾਂ ਦੀ ਗੱਲ ਕਰ ਰਹੇ ਸੀ। ਸੋ ਸਾਨੂੰ ਤਾਂ ਇਸ ਗੱਲ ਦਾ ਕੋਈ ਮਸਲਾ ਨਹੀਂ ਹੈਗਾ, ਜੇ ਫਲੋਰ ਟੈਸਟ ਦੀ ਗੱਲ ਹੈਗੀ ਹੈ ਤੇ ਸਿੱਧੂ ਸਾਹਿਬ ਉਹਨਾਂ ਦੇ ਖਿਲਾਫ ਨੋ ਕੰਫੀਡੈਂਸ ਇਹਨਾਂ ਨੇ ਕਰਿਆ ਹੀ ਸੀ। ਉਸ ਦਿਨ ਕੀ ਹੋਇਆ, ਇਹ 28 ਬੰਦੇ ਸੀ ਉਸ ਦਿਨ ਜਿਹੜਾ ਕੁਛ ਹੋਇਆ ਇਹਨਾਂ ਦਾ, ਉਹ 28 ਦੇ ਵਿੱਚੋਂ ਤੁਹਾਡੇ ਸਾਹਮਣੇ ਆ ਕੇ ਅੱਤ ਭੱਜ ਗਏ, ਪਿੱਛੇ ਰਹਿ ਗਿਆ ਫਲੋਰ ਟੈਸਟ ਚ 20, ਇਹਨਾਂ ਨੇ ਵੀ ਤਾਂ ਫਲੋਰ ਟੈਸਟ ਸੀ, ਹੁਣ ਅਲੱਗ ਫਲੋਰ ਟੈਸਟ ਜਿਹੜਾ ਹੈਗਾ ਉਹ ਕਿਹੜਾ ਕੰਮ ਕਰ ਰਿਹਾ ਹੈ? ਧਾਰੀ ਸਾਹਿਬ ਆਮ ਆਦਮੀ ਪਾਰਟੀ ਕਹਿੰਦੀ ਹੈ ਕਾਂਗਰਸ ਡਰਾਮਾ ਕਰਦੀ ਪਈ ਹੈ ਸਾਰਾ, ਇਹ ਤੁਹਾਨੂੰ ਇਹ ਆਮ ਆਦਮੀ ਪਾਰਟੀ ਦਾ ਡਰਾਮਾ ਤਾਂ ਲੱਗਦਾ ਫਲੋਰ ਟੈਸਟ ਵਾਲੀ ਡਿਮਾਂਡ? ਦੇਖੋ ਇਹ ਆਮ ਆਦਮੀ ਪਾਰਟੀ ਦਾ ਤਾਂ ਬਿਲਕੁਲ ਡਰਾਮਾ ਹੀ ਹੈਗਾ, ਇਹ ਇੱਕ ਪਾਰਟੀ ਦੇ ਵਿੱਚ ਦੀ ਜਿਹੜੀ ਲੜਾਈ ਹੈਗੀ ਆ ਉਸ ਨੂੰ ਤੁਹਾਡਾ ਮੀਡੀਆ, ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਅੱਜ ਚੱਕ ਕੇ ਕੱਲੇ ਕੱਲੇ ਨੂੰ ਦਿਖਾ ਰਿਹਾ ਹੈਗਾ। ਹੁਣ ਫਲੋਰ ਟੈਸਟ ਜਿਹੜਾ ਹੈਗਾ ਇੱਕ ਪਾਸੇ ਜਿਹੜੀ ਹੈਗੀ ਆ ਮਾਝਾ ਐਕਸਪ੍ਰੈਸ ਤੁਰੀ ਫਿਰਦੀ ਆ, ਇੱਕ ਪਾਸੇ ਕੈਪਟਨ ਸਾਹਿਬ ਦੇ ਤੁਰੇ ਫਿਰਦੇ ਆ, ਆਹ ਹੁਣ ਲੇਟੈਸਟ ਜਿਹੜੀ ਨਿਊਜ਼ ਹੈਗੀ ਆ ਸ਼ਾਇਦ ਤੁਹਾਡੇ ਕੋਲ ਪਹੁੰਚ ਗਈ ਹੋਣੀ ਆ, ਕੈਪਟਨ ਸਾਹਿਬ ਬੀਬੀ ਪੱਥਰ ਦੇ ਘਰ ਬੈਠੇ ਹੈਗੇ ਆ, ਹੋਰ ਫਲੋਰ ਟੈਸਟ ਜਿਹੜਾ ਹੈਗਾ ਇਹਨਾਂ ਦਾ ਕੀ ਕਰਾਉਣਾ? ਔਰ ਦੂਜੀ ਗੱਲ ਇਸ ਦੌਰਾਨ ਇੱਕ ਹੋਰ ਖਬਰ ਹੈਗੀ ਆ ਕਿ ਰਾਵਤ ਸਾਹਿਬ ਨੇ ਹੱਥ ਬੰਨ ਤੇ
ਕਿ ਮੈਂ ਮੇਰੇ ਬਣੇ ਹੱਥ ਮੈਂ ਕਾਂਗਰਸ ਦਾ ਜਿਹੜਾ ਪੰਜਾਬ ਦਾ ਪ੍ਰਭਾਰੀ ਨਹੀਂ ਰਹਿ ਸਕਦਾ ਇਸੇ ਸਵਾਲਾਂ ਤੇ ਹੀ ਬਹਿਸ ਕਰ ਰਹੇ ਹਾਂ ਪਰ ਸਵਾਲ ਇਹ ਵੀ ਹੈਗਾ ਕਿ ਪੰਜਾਬ ਦੇ ਏਜੰਡੇ ਆ ਜਿਹੜੇ ਪੰਜਾਬ ਦੇ ਮੁੱਦੇ ਆ ਪਾਸੇ ਤਾਂ ਨਹੀਂ ਕੀਤੇ ਜਾ ਰਹੇ ਇਹ ਸਵਾਲ ਲਗਾਤਾਰ ਪੁੱਛਿਆ ਜਾਣਾ ਚਾਹੀਦਾ ਤੇ ਹਰ ਵਾਰ ਪੁੱਛਾਂਗੇ ਵਾਪਸ ਆ ਰਹੇ ਹਾਂ ਕਿ 2022 ਦੀ ਚੋਣ ਜੰਗ ਤੋਂ ਪਹਿਲਾਂ ਮੁੱਕ ਜਾਵੇਗੀ ਪੰਜਾਬ ਕਾਂਗਰਸ ਅੰਦਰੂਨੀ ਜੰਗ। ਪ੍ਰੋਫੈਸਰ ਮਨਜੀਤ ਸਿੰਘ, ਇੱਟ ਨਾਲ ਇੱਟ ਖੜਕਾਉਣ ਦੀ ਲੋੜ ਕਿਉਂ ਪੈ ਰਹੀ ਸਿੱਧੂ ਸਾਹਿਬ ਨੂੰ? ਕੈਪਟਨ ਅਮਰਿੰਦਰ ਸਿੰਘ ਨੂੰ ਡਿਨਰ ਦੇ ਵਿੱਚ ਪਾਰਟੀਸਪੇਟ ਕਿਉਂ ਕਰਨਾ ਪੈ ਰਿਹਾ? ਹਰੀਸ਼ ਰਾਵਤ ਨੂੰ ਇਹ ਬਿਆਨ ਕਿਉਂ ਦੇਣੇ ਪੈ ਰਹੇ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਚੋਣ ਲੜੀ ਜਾਊਗੀ? ਪ੍ਰੋਫੈਸਰ ਮਨਜੀਤ ਸਿੰਘ, ਖਤਰੇ 'ਚ ਕੌਣ ਹੈ ਸਰ, ਪੰਜਾਬ ਜਾਂ ਸਰਕਾਰ? ਸਰਕਾਰ ਵੀ ਪੰਜਾਬ ਵੀ, ਜਾਣ ਵਾਲੀ ਗੱਲ ਹੀ ਨਹੀਂ ਹੈ, ਦੋਵੇਂ ਖਤਰੇ 'ਚ। ਇਸ ਲਈ ਇਹ ਜਿਹੜੀ ਅੱਜ ਇੱਟ ਨਾਲ ਇੱਟ ਖੜਕਾਉਣ ਦੀ ਗੱਲ ਹੋ ਗਈ ਹੋ ਰਹੀ ਹੈ, ਇਹ ਸਧਾਰਨ ਢੰਗ ਨਾਲ ਨਹੀਂ ਸਾਨੂੰ ਲੈਣਾ ਚਾਹੀਦਾ। ਇਹਦੇ ਪਿੱਛੇ ਇੱਕ ਸੀਰੀਅਸ ਥਾਟ ਹੈਗਾ, ਇੱਕ ਗੁੱਸਾ ਹੈਗਾ। ਵੈਸੇ ਤਾਂ ਕੇ ਪੀ ਸਿੰਘ ਕੋਈ ਵੀ, ਭਾਵੇਂ ਉਹ ਕੋਈ ਘਰ ਹੋਵੇ, ਪੰਚਾਇਤ ਹੋਵੇ, ਪਿੰਡ ਦੀ ਸਭਾ ਹੋਵੇ, ਜਾਂ ਕੋਈ ਸਰਕਾਰ ਜਾਂ ਪਾਰਟੀ ਹੋਵੇ, ਜੋ ਵੀ ਸੰਸਥਾ ਹੋਵੇ, ਉਹਦੇ 'ਚ ਧੜੇ ਹੁੰਦੇ ਆ। ਪਰ ਉਹ ਧੜੇ ਇੱਕੋ ਹੀ ਪਾਰਟੀ ਦੇ ਦੋ ਧੜੇ ਇਹ ਰੂਪ ਲੈ ਲੈਣਾ ਕਿ ਇੱਕ ਸਰਕਾਰ ਦੇ ਵਿੱਚ ਸਰਕਾਰ ਚਲਾ ਰਿਹਾ ਹੋਵੇ, ਇੰਝ ਲੱਗੇ, ਤੇ ਦੂਜਾ ਲੱਗੇ ਕਿ ਉਹ ਵਿਰੋਧੀਆਂ ਤੋਂ ਵੀ 10 ਰੱਤੀਆਂ ਅੱਗੇ ਹੈਗੇ ਆ, ਉਹ ਉਹਨਾਂ ਨੂੰ ਗਲੋਂ ਫੜਿਆ ਬੈਠਾ ਹੋਵੇ। ਇਹ ਲੜਾਈ ਸਿਰਫ ਸੱਤਾ ਪਾਉਣ ਦੀ ਲੜਾਈ ਨਹੀਂ ਹੈ ਕੇ ਪੀ ਸਿੰਘ, ਕਿ ਉੱਤਰ ਕਾਂਟੋਂ ਮੈਂ ਚੜਾਂ ਕੈਪਟਨ ਨੂੰ ਪਰਾਂ ਕਰਕੇ ਤੇ ਆਪ ਉਹ ਸਿਰਫ ਆਉਣਾ ਚਾਹੁੰਦੇ। ਮੇਰਾ ਖਿਆਲ ਹੈ ਕਿ ਇਹਦੇ ਪਿੱਛੇ ਜਿਹੜੀ ਲੋਕਾਂ ਦੀ ਵੀ ਇੱਕ ਧਾਰਨਾ ਹੈਗੀ ਆ ਸਿੱਧੂ ਤੇ ਪ੍ਰਗਟ ਤੇ ਇਹਨਾਂ ਦੇ ਸਾਰੇ ਖੇਮੇ ਬਾਰੇ, ਕਿ ਇਹ ਕੈਪਟਨ ਨਾਲੋਂ ਕਿਤੇ ਨਾ ਕਿਤੇ ਕੁਛ ਬੈਟਰ ਪਰਫਾਰਮ ਕਰ ਸਕਦੇ ਆ, ਬਸ਼ਰਤੇ ਕਿ ਇਹਨਾਂ ਕੋਲ ਸੱਤਾ ਹੋਵੇ। ਇਹ ਜਿਹੜਾ ਲੋਕਾਂ ਦਾ ਉਹਨਾਂ ਪਿੱਛੇ ਇੱਕ ਕਿਸਮ ਦਾ ਭਰੋਸਾ ਜਾਂ ਲਾਮਬੰਦੀ ਕਹਿ ਲਓ, ਜਾਂ ਲੋਕਾਂ ਦੀ ਇਹ ਪਰਸੈਪਸ਼ਨ ਹੈ, ਇਸ ਗੱਲ ਦਾ ਪਤਾ ਸਿੱਧੂ ਦੇ ਧੜੇ ਨੂੰ ਵੀ, ਖੇਮੇ ਨੂੰ ਹੈ, ਔਰ ਇਸ ਗੱਲ ਦਾ ਪਾਰਟੀ ਦੀ ਦਿੱਲੀ ਦੀ ਹਾਈ ਕਮਾਂਡ ਨੂੰ ਵੀ ਹੈ। ਇਹੀ ਕਾਰਨ ਆ ਕਿ ਨਾ ਚਾਹੁੰਦੇ ਹੋਏ ਵੀ ਅਲਟੀਮੇਟਲੀ ਸਿੱਧੂ ਨੂੰ ਪ੍ਰਧਾਨ ਲਾਉਣਾ ਪਿਆ, ਤੇ ਜਿਸ ਦਿਨ ਤੋਂ ਸਿੱਧੂ ਜੀ ਪ੍ਰਧਾਨ ਲੱਗੇ ਆ ਉਦੋਂ ਤੇ ਤੁਸੀਂ ਰੋਜ਼ ਦੇ ਨਵੇਂ ਤੋਂ ਨਵੇਂ ਰੰਗ ਦੇਖ ਰਹੇ ਆ। ਮੈਨੂੰ ਤੇ ਲੱਗਦਾ ਕਿ ਇਸ ਦੇ ਵਿੱਚੋਂ ਵਾਕਿਆ ਹੀ ਜੋ ਕਹਿ ਰਹੇ ਆ ਉਹ ਇੱਕ ਦਿਨ ਹੋ ਕੇ ਵੀ ਰਹੂਗਾ, ਇੰਟਰਨੈਟ ਖੜਕੂ। ਸਵਾਜ ਸਾਹਿਬ, ਪ੍ਰੋਫੈਸਰ ਮਨਜੀਤ ਸਿੰਘ ਵੀ ਐਵੇਂ ਕਹਿ ਰਹੇ ਆ, ਆਮ ਆਦਮੀ ਪਾਰਟੀ ਵੀ ਐਵੇਂ ਕਹਿ ਰਹੀ ਹੈ, ਅਕਾਲੀ ਦਲ ਵੀ ਐਵੇਂ ਕਹਿ ਰਹੇ ਆ, ਸਾਰੇ ਐਵੇਂ ਕਹਿ ਰਹੇ ਆ, ਤੁਹਾਡੇ ਵਾਲੇ ਪਾਸੇ ਸਭ ਕੁਛ ਆਲ ਇਜ਼ ਵੈਲ ਹੈ। ਸਵਾਜ ਸਾਹਿਬ, ਦੇਖੋ ਮੈਂ ਪ੍ਰੋਫੈਸਰ ਸਾਹਿਬ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਝਗੜਾ ਜਾਂ ਇਹਨੂੰ ਪੰਜਾਬੀ 'ਚ ਆਪਾਂ ਕਾਟੋ ਕਲੇਸ਼ ਕਹਿ ਲੈਂਦੇ ਹਾਂ, ਘਰ 'ਚ ਹੋਵੇ ਕਿਤੇ ਵੀ ਹੋਵੇ ਇਹ ਠੀਕ ਨਹੀਂ ਹੁੰਦਾ। ਲੇਕਿਨ ਜੋ ਸਾਡੀ ਪਾਰਟੀ ਦੀ ਗੱਲ ਹੈਗੀ ਹੈ ਉਹਦੇ ਵਿੱਚ ਇੱਦਾਂ ਦੀ ਗੱਲ ਨਹੀਂ ਹੈਗੀ ਹੈ। ਦੇਖੋ ਸ਼ੁਰੂ ਤੋਂ ਲੈ ਕੇ ਜਦੋਂ ਪ੍ਰਧਾਨ ਬਦਲਣ ਦੀ ਗੱਲ ਜਿਹੜੀ ਹਾਈਕਮਾਂਡ ਦੇ ਕੋਲ ਗਈ ਹੈ ਜਾਂ ਉੱਥੇ ਵਿਚਾਰਾਂ ਹੋਈਆਂ, ਮੁੱਖ ਮੰਤਰੀ ਨੂੰ ਬਦਲਣ ਦਾ ਤਾਂ ਕਦੇ ਕੋਈ ਗੱਲ ਹੈ ਹੀ ਨਹੀਂ। ਤੁਹਾਡੇ ਸਵਾਲ ਨੂੰ ਅੱਗੇ ਵਧਾ ਰਿਹਾ ਸਵਾਜ ਸਾਹਿਬ, ਤੁਸੀਂ ਕਹਿ ਰਹੇ ਹੋ ਸਰ ਵੀ ਤੁਹਾਡੀ ਪਾਰਟੀ ਦੀ ਗੱਲ ਹੈ, ਸਰ ਤੁਹਾਡੀ ਪਾਰਟੀ ਦੀ ਗੱਲ ਹੁੰਦੀ ਸਰ ਸਾਨੂੰ ਕੋਈ ਤਕਲੀਫ ਨਹੀਂ, ਸਰ ਸਰਕਾਰ ਦਾ ਮਸਲਾ ਇਹ ਸਵਾਜ ਸਾਹਿਬ, ਜਿਹਨੇ ਪੰਜਾਬ ਨੂੰ ਚਲਾਉਣਾ, ਜਿਹਨੇ ਪੰਜਾਬ ਦੀ ਜਨਤਾ ਦਾ ਦੁੱਖ ਸੁੱਖ ਦੇਖਣਾ ਹੈ ਉਸ ਦਾ ਮਸਲਾ ਸਵਾਜ ਸਾਹਿਬ, ਤੁਹਾਡੀ ਪਾਰਟੀ ਵੀ ਕਲੇਸ਼ ਪਾਵੇ ਸਾਨੂੰ ਕੀ ਲੈਣਾ? ਅਸੀਂ ਪੰਜਾਬ ਦੇ ਲੋਕਾਂ ਦਾ ਸਵਾਲ ਕਰਦੇ ਪਏ ਸਵਾਜ ਸਾਹਿਬ, ਉਹ ਕਹਿੰਦੇ ਸਰਕਾਰ ਜੇ ਅਸਥਿਰ ਹੈ, ਸਰਕਾਰ ਕੰਮ ਨਹੀਂ ਕਰ ਪਾ ਰਹੀ, ਇਹਦਾ ਮਤਲਬ ਸਾਡੇ ਮਸਲੇ ਹੱਲ ਨਹੀਂ ਹੋਣੇ। ਸਵਾਜ ਸਾਹਿਬ, ਮਸਲਾ ਇਹ ਹੈ ਸਰਕਾਰ ਬਿਲਕੁਲ ਕੰਮ ਕਰ ਰਹੀ ਹੈਗੀ ਹੈ, ਤੁਸੀਂ ਦੇਖਿਆ ਹੋਏਗਾ ਆ ਗੰਨੇ ਦਾ ਫੈਸਲਾ ਸਰਕਾਰ ਨੇ ਕੀਤਾ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਕਿਤੇ ਵੀ 360 ਰੁਪਏ ਪ੍ਰਤੀ ਕੁਇੰਟਲ ਗੰਨੇ ਦਾ ਭਾਅ ਨਹੀਂ ਹੈਗਾ, ਸਾਡੀ ਸਰਕਾਰ ਨੇ ਹਿੰਦੁਸਤਾਨ ਦੇ ਸਭ ਤੋਂ ਵੱਧ ਗੰਨੇ ਦਾ ਭਾਅ ਦਿੱਤਾ ਹੈਗਾ। ਮੁਲਾਜ਼ਮਾਂ ਦੀਆਂ ਮੰਗਾਂ ਸਾਰੀਆਂ ਮੰਨੀਆਂ ਗਈਆਂ ਨੇ, ਸਾਰੇ ਕੰਮ ਜਿਹੜੇ ਹੈਗੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਆ, ਸਾਰੇ ਕੰਮ ਸਰਕਾਰ ਦੇ ਹੋ ਰਹੇ ਆ, ਕੋਈ ਕਿਤੇ ਕੋਈ ਰੁਕਾਵਟ ਨਹੀਂ ਹੈਗੀ ਹੈ। ਅਸੀਂ ਜੋ ਸਾਡੀ ਹਾਈਕਮਾਂਡ ਨੇ ਕੈਪਟਨ ਸਾਹਿਬ ਨੂੰ 18-31 ਪ੍ਰੋਗਰਾਮ ਦਿੱਤਾ ਸੀਗਾ, ਉਸ 'ਤੇ ਵੀ ਕੰਮ ਹੋ ਰਿਹਾ, ਕੋਈ ਰੁਕਾਵਟ ਨਹੀਂ ਹੈਗੀ ਹੈ। ਜੋ ਸਾਡੀ ਪਾਰਟੀ ਦੀਆਂ ਗੱਲਾਂ ਬਾਤਾਂ ਨੇ ਇਹਦੇ ਵਿੱਚ ਮੈਂ ਨਹੀਂ ਸਮਝਦਾ, ਜਿਵੇਂ ਹੁਣ ਧਾਰਨ ਸਾਹਿਬ ਗੱਲਾਂ ਕਰ ਰਹੇ ਸੀਗੇ, ਇੰਨੇ ਐਮ ਐਲ ਏ ਕਿੱਥੇ ਕੋਈ ਗੱਲ ਡਿਨਰ ਦੀ ਜਿਹੜੀ ਹੈਗੀ ਹੈ ਇਹਨੂੰ ਫਲੋਰ ਟੈਸਟ ਵੱਲ ਤੁਰੇ ਫਿਰਦੇ ਨੇ ਕਿ ਉੱਥੇ ਗੇਟ ਕੀਪਰ ਲੱਗੇ ਹੋਏ ਸੀ, ਇਹ ਐਮ ਐਲ ਏ ਗਿਣ ਰਹੇ ਸੀ ਵੀ ਕਿੰਨੇ ਐਮ ਐਲ ਏ ਅੰਦਰ ਜਾ ਰਹੇ, ਕਿੰਨੇ ਬਾਹਰ ਆ ਰਹੇ ਹੈਗੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਹੁਣ ਤੱਕ ਉਡੀਕ ਕਰਦੀ ਰਹੀ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਕੋਲ ਆਉਣਗੇ ਤੇ ਇਹਨਾਂ ਦਾ ਪਾਰ ਉਤਾਰਾ ਹੋਏਗਾ, ਠੀਕ ਹੈ ਨਾ? ਉਹ ਉਸੇ ਆਸ ਵਿੱਚ ਬੈਠੇ ਰਹੇ, ਅੱਜ ਵੀ ਉਹ ਮੁੱਖ ਮੰਤਰੀ ਦੀ ਭਾਲ ਦੇ ਵਿੱਚ ਨੇ। ਉਹ ਵਿਚਾਰਾ ਜਿਹੜਾ ਭਗਵੰਤ ਮਾਨ ਹੈ ਹਰ ਰੋਜ਼ 3 ਵਾਰ ਨਹਾਉਂਦਾ ਹੈ, ਪੱਗ ਵਧੀਆ ਬੰਦਾ, ਫਿਰ ਨਹੀਂ ਉਹਦੀ ਗੱਲ ਸੁਣੀ ਜਾਂਦੇ, ਉਹਨੂੰ ਕਿਤੇ ਡਿਕਲੇਅਰ ਨਹੀਂ ਕਰਦੇ ਹੈਗੇ ਮੁੱਖ ਮੰਤਰੀ ਉਮੀਦਵਾਰ,
ਕਦੇ ਕਿਸੇ ਹੋਰ ਦਵਾਈ ਤੋਂ ਲੈ ਕੇ ਆਉਣ ਨੂੰ ਫਿਰਦੇ ਆ। ਇਹਨਾਂ ਦਾ ਆਪਦਾ ਹੱਲ, ਇਹਨਾਂ ਨੂੰ ਜਿਹੜੀ ਹੈਗੀ ਚਿੰਤਾ ਆਪਦੀ ਪਾਰਟੀ ਚਾਹੀਦੀ ਹੈਗੀ ਹੈ। ਇਸੇ ਤਰ੍ਹਾਂ ਅਕਾਲੀ ਦਲ ਨੂੰ ਆਪਦੀ ਪਾਰਟੀ ਚਿੰਤਾ ਕਰਨੀ ਚਾਹੀਦੀ ਹੈਗੀ ਹੈ। ਅਸੀਂ ਪੰਜਾਬ ਦੇ ਮਸਲੇ ਵੀ ਹੱਲ ਕਰ ਰਹੇ ਹਾਂ, ਆਪਦੀ ਪਾਰਟੀ ਦਾ ਵੀ ਸਾਡਾ ਜੋ ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਅਸੀਂ ਠੀਕ ਜਿਹੜਾ ਹੈਗਾ ਉਹ ਕਰ ਲੈਣਾ। ਸਾਨੂੰ ਕਿਸੇ ਨੂੰ ਇਹ ਚਿੰਤਾ ਨਹੀਂ ਕਰਨੀ ਚਾਹੀਦੀ ਹੈਗੀ। ਅਸੀਂ ਪੰਜਾਬ ਦੇ ਬਾਰੇ ਗੱਲ ਕਰ ਰਹੇ ਹਾਂ, ਜੋ ਸਾਡੀਆਂ ਦਿੱਲੀ ਮੀਟਿੰਗਾਂ ਉਹ ਵੀ ਪੰਜਾਬ ਦੇ ਮੁੱਦਿਆਂ ਤੇ ਮੀਟਿੰਗਾਂ ਹੋਈਆਂ ਹੈਗੀਆਂ। ਹਾਈ ਕਮਾਂਡ ਨੇ 18-31 ਪ੍ਰੋ ਦਿੱਤਾ, ਪੰਜਾਬ ਦੇ ਮੁੱਦਿਆਂ ਤੇ ਦਿੱਤਾ। ਅਸੀਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਨਵਜੋਤ ਸਿੰਘ ਦੀ ਗੱਲ ਕਰ ਰਹੇ, ਮੁੱਦਿਆਂ ਦੀ ਗੱਲ ਕਰ ਰਹੇ ਨਾ ਜੀ। ਅਗਰ ਉਹ ਕਹਿੰਦੇ ਨੇ ਕਿ ਜਿਹੜੀ ਬਿਜਲੀ ਹੈਗੀ 3 ਰੁਪਏ ਮਿਲਣੀ ਚਾਹੀਦੀ ਹੈ ਪਰ ਯੂਨਿਟ, ਉਹ ਮੁੱਦੇ ਦੀ ਹੈਗੇ, ਮੁੱਦੇ ਦੀ ਗੱਲ ਕਰ ਰਹੇ ਨੇ। ਅਗਰ ਉਹ PPA ਰੱਦ ਕਰਨ ਬਾਰੇ ਗੱਲ ਕਰਦੇ ਨੇ, ਮੁੱਦਿਆਂ ਦੀ ਗੱਲ ਹੋ ਰਹੀ ਹੈ ਨਾ ਜੀ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋ ਰਹੀ ਹੈ। ਹਾਲ ਤਾਂ ਹੋ ਨਹੀਂ ਰਹੇ ਨਾ ਸਵੈ ਸਾਹਿਬ, ਹਾਲ ਤਾਂ ਹੋ ਨਹੀਂ ਰਹੇ। ਤੁਸੀਂ ਇੱਕ ਦਿਨ ਵਿਸ਼ੇਸ਼ ਇਜਲਾਸ ਸੱਦ ਲਿਆ ਵੀ ਕਿਤੇ ਬੇਭਰੋਸਗੀ ਮਤਾ ਨਾ ਆ ਜਾਵੇ, ਕਿਤੇ ਤੰਗ ਨਾ ਹੋ ਜਾਈਏ ਅਸੀਂ ਕਿਤੇ। ਜਿਹਨੂੰ ਕੋਈ ਚਾਹ ਹੈਗਾ ਬੇਭਰੋਸਗੀ ਮਤੇ ਦਾ ਲੈ ਆਵੇ, ਆਮ ਆਦਮੀ ਲੈ ਆਵੇ, ਅਕਾਲੀ ਦਲ ਲੈ ਆਵੇ, ਕਿੰਨੇ ਰੋਕਿਆ ਇਹਨਾਂ ਨੂੰ, ਕਰ ਲੈਣ ਇਹ, ਦੇਖ ਲੈਣ। ਸਰ ਇਹਨਾਂ ਨੇ ਲਿਆਉਣਾ ਜਾਂ ਤੁਹਾਡੇ ਅੰਦਰੋਂ ਹੀ ਆ ਰਿਹਾ ਕੋਈ? ਬਾਕੀ ਦੇ ਬੁਲਾਰੇ ਵੀ ਜਿਹੜੇ ਹੈਗੇ ਇਹ ਵੀ ਦੇਖਦੇ ਰਹਿੰਦੇ ਹੈਗੇ ਆ। ਹਾਲੇ ਤੱਕ ਇਹ ਨੀ ਪਤਾ ਲੱਗਿਆ ਵੀ ਕਾਂਗਰਸ ਦਾ ਬੁਲਾਰਾ ਕੌਣ ਹੈਗਾ, ਸਰਕਾਰ ਦਾ ਬੁਲਾਰਾ ਕੌਣ ਹੈਗਾ। ਜੇ ਤਾਂ ਬਾਲੀ ਦੀਆਂ ਗੱਲਾਂ ਕਰੀਏ ਬਾਲੀ ਸਾਹਿਬ ਜਿਹੜਾ ਹੈਗਾ ਸਿੱਧੂ ਦੇ ਇੰਨੇ ਸੋਲੇ ਪੜਦੇ ਆ ਔਰ ਸ਼ਰੇਆਮ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲਦੇ ਆ। ਜੇ ਬਲੀਏਵਾਲ ਦੀ ਗੱਲ ਕਰੀਏ ਤਾਂ ਉਹ ਜਿਹੜੇ ਹੈਗੇ ਆ ਤਾਰੇ ਸਾਹਿਬ, ਆਪਾਂ ਸਪੋਕਸ ਪਰਸਨ ਦਾ ਫਲੋ ਟੈਸਟ ਕਰਨਾ, ਤਾਰੇ ਸਾਹਿਬ ਆਪਾਂ ਮੁੱਦੇ ਤੇ ਰਹੀਏ ਨਾ। ਤੇ ਫਿਰ ਮੈਂ ਚੌਕੀਦਾਰ ਨੀ ਹੈਗਾ KP ਸਿੰਘ ਜੀ, ਆਪਦੇ ਸ਼ਬਦ ਵਾਪਸ ਲਓ ਸਰ, ਚੌਕੀਦਾਰ ਸ਼ਬਦ ਪਸੰਦ ਨੀ ਉਹਨਾਂ ਨੂੰ। ਇੱਕ ਧਾਰੀ ਸਾਹਿਬ ਤੁਹਾਡਾ ਜਿਹੜਾ ਤੁਹਾਡਾ ਇਤਰਾਜ਼ ਹੈ ਸਰ, ਉਹੀ ਕਲੀਅਰ ਕਰ ਰਹੇ ਹਾਂ। ਅੰਕੜੇ ਨੀ ਹੈਗੇ, ਮੈਂ ਤੁਹਾਨੂੰ ਵੀ ਦਰੁਸਤ ਕਰ ਦਵਾਂ, ਇਹ ਤੁਹਾਡੇ ਅੰਕੜੇ ਆ, ਲਿਖ ਕੇ ਆਏ ਵੇ ਆ 58 ਤੇ 8, ਇਹ ਧਾਰੀ ਸਾਹਿਬ ਦੇ ਅੰਕੜੇ ਨੀ ਹੈਗੇ। ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਹਿ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਅੰਕੜਿਆਂ ਦੀ ਗੱਲ ਕਰ ਰਿਹਾ ਉਸ ਉੱਤੇ ਮੈਂ ਆਪਣੇ ਸਟੇਟਮੈਂਟ ਤੇ ਮੈਂ ਕਹਿ ਮਾਂ, ਲੇਕਿਨ ਇੱਥੇ ਕੋਈ ਫਲੋ ਟੈਸਟ ਨਹੀਂ ਸੀਗਾ, ਉਹ ਇੱਕ ਡਿਨਰ ਸੀਗਾ। ਸਵੈ ਸਾਹਿਬ ਡਿਨਰ ਦੇ ਉੱਤੇ, ਤੁਸੀਂ ਦੱਸ ਦਿਓ ਡਿਨਰ ਦੇ ਵਿੱਚ ਡਿਨਰ ਦੇ ਵਿੱਚ ਮਹਿਮਾਨ ਕਿੰਨੇ ਸੀਗੇ, ਤੁਸੀਂ ਦੱਸ ਦਿਓ। ਇੱਕ ਮਿੰਟ ਧਾਰੀ ਸਾਹਿਬ ਆ ਰਿਹਾ, ਫਲੋ ਟੈਸਟ ਕਰਾਣਾ ਕਰਾ ਲਵੇ। ਸਵੈ ਸਾਹਿਬ ਤੁਸੀਂ ਦੱਸ ਦਿਓ ਡਿਨਰ ਦੇ ਵਿੱਚ ਮਹਿਮਾਨ ਕਿੰਨੇ ਸੀਗੇ, ਸਵੈ ਸਾਹਿਬ ਪਾਰਟੀ ਕਰਾ ਲਵੇ। ਸਵੈ ਸਾਹਿਬ ਤੁਸੀਂ ਦੱਸ ਦਿਓ ਡਿਨਰ ਵਿੱਚ ਮਹਿਮਾਨ ਕਿੰਨੇ ਸੀਗੇ, MLA ਕਿੰਨੇ ਸੀ, MP ਕਿੰਨੇ ਸੀਗੇ। ਜਿੰਨੇ ਮਰਜ਼ੀ ਹੋਣ, ਜੋ ਤੁਸੀਂ ਗੱਲ ਕਰ ਰਹੇ ਹੋ ਕਿ ਆ ਫਲੋ ਟੈਸਟ ਦੀ ਗੱਲ ਕਰ ਰਹੇ ਹੋ, ਉਹਦੇ ਨਾਲ ਕਿਉਂ ਰਿਲੇਟ ਕਰ ਰਹੇ ਹੋ? ਸਾਡੀ ਸ਼ਰਾਬਤ ਨੇ ਖੁਦ ਇਸ ਗੱਲ ਤੇ ਬਿਆਨ ਦਿੱਤਾ ਹੈ ਕਿ ਆ ਡਿਨਰ ਦੀ ਗੱਲ ਕਿਹੜੀ ਡਿਨਰ ਦੀ ਗੱਲ? ਮਿਸਟਰ ਧਾਰਨੀ, ਮਿਸਟਰ ਧਾਰਨੀ ਬੋਲੋ। ਠੀਕ, ਮੈਂ ਆ ਰਿਹਾ ਸਵੈ ਸਾਹਿਬ। ਸਵੈ ਸਾਹਿਬ ਆ ਰਿਹਾ ਸਰ, ਆ ਰਿਹਾ। ਦੇਖੋ ਗੱਲ ਕਰਨ ਦਾ ਮਤਲਬ ਕੋਈ ਰਹਿ ਨਹੀਂ ਜਾਂਦਾ। ਸਵੈ ਸਾਹਿਬ ਆ ਰਿਹਾ, ਗੱਲ ਇਹ ਹੈ ਸਵੈ ਸਾਹਿਬ ਮੈਨੂੰ ਚੌਕੀਦਾਰ ਦੱਸਦੇ ਹੈਗੇ ਆ, ਇਹਨਾਂ ਦੀ ਉਮਰ ਦਾ ਤਕਾਜ਼ਾ ਹੈ। ਹੌਲੀ ਹੌਲੀ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇੱਕ ਤਾਂ ਕਾਂਗਰਸ ਦੀ ਜਿਹੜੀ ਸਟੇਟਮੈਂਟ ਆਈ ਹੈਗੀ ਆ, ਰਾਤ ਮੈਂ ਸਾਰਿਆਂ ਦੀਆਂ ਸਟੇਟਮੈਂਟਾਂ ਪੜ੍ਹ ਰਿਹਾ ਸੀ ਕਿ ਸਾਡੇ ਐਡੇ ਇੰਨੇ ਬੰਦੇ ਆ। ਦੂਜਾ ਚੌਕੀਦਾਰ ਉੱਥੇ ਮੀਡੀਆ ਸੀ ਜਿਹੜਾ ਦੱਸ ਰਿਹਾ ਸੀ ਕਿ ਇੰਨੇ ਬੰਦੇ ਅੰਦਰ ਹੈਗੇ ਆ, ਫਲਾਣਾ ਫਲਾਣਾ ਹੈਗਾ, ਇਕੱਲੇ ਇਕੱਲੇ ਦੀਆਂ ਬੈਠਾਂ ਕਰ ਰਹੇ ਸੀ। ਔਰ ਦੂਜੀ ਗੱਲ, ਤੁਹਾਡੀ ਲੜਾਈ ਹੈ, ਤੁਹਾਡਾ ਮਿਸਟਰ ਰਾਵਤ ਕਹਿ ਰਹੇ ਹੈਗੇ ਆ ਕਿ ਮੈਂ ਇਸ ਸਿਆਪੇ ਨਾਲੋਂ ਮੇਰਾ ਖਹਿੜਾ ਛੱਡੋ, ਮੈਂ ਇਸ ਪੰਜਾਬ ਦੀ ਪ੍ਰਭਾਰੀ ਲੱਗਣਾ ਨਹੀਂ ਚਾਹੁੰਦਾ। ਇਹ ਅਸੀਂ ਨੀ ਕਹਿ ਰਹੇ, ਤੁਹਾਡਾ ਬੰਦਾ ਕਹਿ ਰਿਹਾ ਹੈਗਾ। ਤੁਹਾਡੇ CM ਸਾਹਿਬ ਅੱਜ ਘਰ ਘਰ ਤੁਰੇ ਫਿਰਦੇ ਆ, ਚਾਹੇ ਉਹ ਪੱਟਲ ਮੈਡਮ ਦੇ ਘਰ ਤੁਰੇ ਫਿਰਦੇ ਆ, ਚਾਹੇ ਉਹ ਰਾਣਾ ਸੋਢੀ ਦੇ ਘਰ ਤੁਰੇ ਫਿਰਦੇ ਆ, ਚਾਹੇ ਕਿਤੇ ਤੁਰੇ ਫਿਰਦੇ ਆ। ਧਾਰੀ ਸਾਹਿਬ, ਇੱਕ ਮਿੰਟ ਧਾਰੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕੈਪਟਨ ਸਾਹਿਬ ਘਰ ਘਰ ਤੁਰੇ ਫਿਰਦੇ ਆ, ਪਹਿਲਾਂ ਤੁਸੀਂ ਕਹਿ ਰਹੇ ਹੋ ਫਲੋਰ ਟੈਸਟ ਤਾਂ ਹੋ ਗਿਆ, ਹੁਣ ਤੁਸੀਂ ਆਪ ਐਡਮਿਟ ਕਰਦੇ ਪਿਓ ਕਿ ਖਤਰਾ ਹੈਗਾ? KP ਜੀ ਸੁਣੋ ਗੱਲ ਜੀ, ਤੁਸੀਂ, ਮੈਂ ਕੋਈ ਫਲੋਰ ਟੈਸਟ ਦੀ ਗੱਲ ਨਹੀਂ ਕੀਤੀ। ਤੁਸੀਂ ਕਿਹਾ ਆਮ ਆਦਮੀ ਪਾਰਟੀ ਫਲੋਰ ਟੈਸਟ ਚਾਹੁੰਦੀ ਹੈ, ਮੈਂ ਕਿਹਾ ਰਾਤ ਫਲੋਰ ਟੈਸਟ ਨਹੀਂ ਸੀ, ਹੋਰ ਕੀ ਸੀ? ਮੈਂ ਇਸ ਤੋਂ ਵੱਧ ਗੱਲ ਮੈਂ ਨਹੀਂ ਕਰੀ ਹੈਗੀ। ਰਹਿ ਗਈ ਗੱਲ ਅਗਲੀ, ਦੇਖੋ ਸਿੱਧੂ ਸਾਹਿਬ ਕਹਿੰਦੇ ਇੱਟ ਨਾਲ ਇੱਟ ਖੜਕਾ ਦੂੰਗਾ, ਸਿੱਧੂ ਸਾਹਿਬ ਦੀ ਦੇਣ ਕੀ ਆ ਅੱਜ ਤੱਕ ਪਾਰਟੀ ਨੂੰ?
अज तक उन्होंने लोगों की दिता हैगा वह मैं स्वैद साहब गिण के दस देना भी आ इन्हों की लोगों देना हैगी रह गई जो क्रिकेट टीम के आए हैं जेड़ा कुछ उत्थे करके आए हैं खड़ी है ना मैं क्यों खड़ा इन्हों कैप्टन सी एम साहब की जी परफॉर्मेंस है जीरो है सवाल यह भी है जी पंजाब की पॉलिटिक्स है उत्थे किन्नू ज्यादा पसंद किया जा रहा है मिस्टर सिद्धू नू जां कैप्टन अमरिंदर सिंह नू जे फ्लोर टेस्ट की डिमांड की जा रही है तो उस फ्लोर टेस्ट की डिमांड के विच संजीदगी किन्नी है की है सवाल यह भी होना चाहिए तो वापस आके सारे सवाल होणगे जरूर एक दिना विशेष इजलास का मंतव है कि 2022 की चोन जंग तो पहला मुक जाएगी पंजाब कांग्रेस अंदरूनी जंग प्रसमनजीत सिंह एक दिना विशेष इजलास सद के कैप्टन अमरिंदर सिंह ने एक तीर ना कई निशाने लगा थे एक तो जी म्याद से जिंदे विचाले सैशन सदना से वह सद लिया एक गलबात होगी सारी 400 साल प्रकाश पुरब की उस दे विचार जी विरोधी धिर जो सवाल उठने वाली धिर है आपदियाँ भी वो सवाल नहीं चुक सकन प्रसमजीत तो लगता देखो विशेष इजलास मैनू नहीं अजे इस गल का ज्ञान कि केड़ी तरीक नूं बुलाया तीन तरीक नूं है जी प्रसमजीत सिंह तीन तरीक नूं इजलास है हाँ ते ए ते बुलाउणा ते वैसे ही सीगा चलो जे बुला लिया ते वाह वाह भली है पर ए इजलास मैनू शंका ए है के पी सिंह के जो दिल्ली दे विच संसद च होया ओही कुछ इत्थे हुण ए हुण किन्ने दिन दा ए भी मैनू तुसीं दस दिओ एक दिना विशेष इजलास है प्रसमजीत सिंह बस बस उदा मतलब यही है कि कई कुछ ए पढ़िया जाऊगा कई कुछ ए देखा जाऊगा सारिया पता लग जूगा कि कौन कि कौन की करता मेरा ख्याल है ये हाई ड्रामे तो अलावा कुछ भी होर वे नहीं होगा पहला तो मैं ये नहीं समझ आती कि जब सैशन बुला ही तुसी एक दिन का क्यों बुलाने बुला तो फिर तुसी बुला लो ना फिर खुल के गल्लां सारियां हो जाण हुण बार बार सैशन कितनी बारी बुलाने उदों बाद फिर एक बारी सैशन होगा जिहड़ा रैगुलर सैशन होगा तो इसलिए इस दा परपज अजे मैनू तो सच्ची गल है कोई समझ नहीं पै रही कि क्यों इन्होंने अचानक विशेष विशेष इजलास एक दिन का बुला लिया वो तो हुण स्वैद साहब हैगे इन्हां नूं पुछ लैणे आ पर एक गल है कि इहदे विच जो हुण तुसीं कह रहे हो ना इट नाइट खड़काउण वाली गल इह खुल के उत्थे काफ़ी गल्लां उहदे विच आ जाणगीआं ठीक अहबाब गरेवाल एक दिन विशेष इजलास जिहड़ा सद्या गया आम आदमी पार्टी नूं सपोर्ट करदी है सर असी एक मंग की सी छोटी जी असी कहा सी कि इस सैशन च दो दिन रखो जे किसानी ते गल करनी ओ नहीं कीती सुहैद साहब नूं इह तां पता कि भगवंत मान किन्नी वारी दिन च नहा रहे ने इन्हां नूं इह नहीं पता कि जिहड़ियां लूज कैनन सिद्धू साहब दे नाल भर्ती होईआं होईआं ने उह किधर नूं चल जाणीआं ने इह इक दिन दा इजलास जिहड़ा इह पावर शो करन नूं कैप्टन साहब ने बुला लिया असी पिट इस गल दी रहे हां कि तुसी पंजाब दे किसी भी मुद्दे बारे कोई भी डिस्कशन नहीं होण दे रहे तुसी जिहड़ा शोमैन सामने कोर्ट जस्टर बनाया अपना पीपीसीसी दा प्रधान तुसी उस बंदे नूं एज अ न्यूज़मेकर बना के लोकां मूहरे पेश कर रहे हो कि साडा प्रधान ही साडी क्लास दे साडी सरकार नूं ठीक कर रहा है इन्हां ने इन्ने सारे मुद्दियां दी गल कीती गन्ना किसानां नूं रेट प्रोटेस्ट तों बाद मिलिया टीचरां नूं कर्मचारियां नूं हर चीज़ लई प्रोटेस्ट करना पिया जदों पंजाब दे हर तबके नूं जा के प्रोटेस्ट करके अपने हक मंगने पै रहे ने फिर सरकार तो नॉन फंक्शनल है सर फिर तो उही जिहड़े कोटली ब्यूरोक्रेट्स दी सुरेश कुमार वर्गे ने ओह चमदियां चला रहे ने सरकार नहीं चल रही जिहड़े इलेक्टेड रैप्रजेंट आपकी गिनती नूं काउंट कीता किन्ने जणे तुहाडे नाल है अहबाब जी
सर मैं तुम्हें गल दसदा के पी जी पार्टी एक विप जारी करूगी। अच्छा। सानू पता है कि हॉर्स ट्रेडिंग च माहर ने, सानू पता लई बेची च माहर ने, सानू पता इन्होंने सब कुछ करना है। असी तां जेड़े बंदे पार्टी दे नाल आ, असी तां पंजाब लई भावें एक बंदा भी होवे साडा, एक भगवंत मान कला लोक सभा च इन्हां दी इंटरनेट खड़काई जांदा, असी तां कले कले बंदे जाके जाती हैगे आ, असी पंजाब दी आवाज जरूर चकांगे ते असी इन्हां दा जिहड़ा ड्रामा है ओह एक्सपोज करांगे। ठीक है, हां मिस्टर धारनी बोलो। ਜਿਹੜੀ ਤੁਸੀਂ ਇਜਲਾਸ ਦੀ ਗੱਲ ਕੀਤੀ ਹੈਗੀ ਹੈ, ਦੇਖੋ ਟੈਕਨੀਕਲੀ ਐਜ਼ ਪਰ ਕਨਸਟੀਟਿਊਸ਼ਨ ਜਿਹੜੀ ਹੈਗੀ ਹੈ ਵਿਦ ਇਨ 6 ਮੰਥ ਇਹਨਾਂ ਨੇ ਮੌਨਸੂਨ ਸੈਸ਼ਨ ਬੁਲਾਉਣਾ ਸੀ। ਠੀਕ ਹੈ, ਪਰ ਉਸ ਅਦਰਵਾਈਜ਼ ਜੇ ਇਹ ਨਹੀਂ ਬੁਲਾਉਂਦੇ ਤਾਂ ਕਨਸਟੀਟਿਊਸ਼ਨ ਲਈ ਉਹ ਵਾਇਡ ਹੈਗਾ ਤੇ ਇਹਨਾਂ ਨੇ ਕੀ ਕਰਿਆ ਉਸ ਨੂੰ ਸੈਸ਼ਨ ਨੂੰ ਬੁਲਾ ਕੇ ਉਸ ਦੇ ਉੱਤੇ ਜਿਹੜਾ ਹੈਗਾ ਇੱਕ ਧਾਰਮਿਕ ਰੰਗਤ ਦੇ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਦਿਨ ਮਨਾਉਣਾ, ਸਿਰਫ ਇੰਨੀ ਉਹ ਗੱਲ ਕੀਤੀ ਹੈ ਇਹਨਾਂ ਨੇ ਔਰ ਉਹ ਹਾਜ਼ਰੀ ਵੀ ਪੈ ਜੂਗੀ, ਇਹਨਾਂ ਦੀ ਅਸੈਂਬਲੀ ਭੰਗ ਵੀ ਨਹੀਂ ਹੋਊਗੀ। ਇਸ ਕਰਕੇ ਇਹਨਾਂ ਨੇ ਇਹ ਮੌਨਸੂਨ ਸੈਸ਼ਨ ਤੋਂ ਤਾਂ ਭੱਜ ਗਏ। ਰਾਤ ਇੱਕ ਚੈਨਲ ਦੇ ਇਹਨਾਂ ਨੂੰ ਇੱਕ ਬਿਆਸ ਸਟੇਟਮੈਂਟ ਉਹ ਕਰੀ ਸੀ, ਕੁਐਸਚਨ ਕੀਤਾ ਸੀ, ਇਹ ਕਹਿੰਦੇ ਹੁਣ ਟਾਈਮ ਨਹੀਂ ਰਿਹਾ ਹੈਗਾ। ਸੋ ਆਉਣ ਵਾਲੇ 3 ਮਹੀਨੇ ਦੇ ਵਿੱਚ ਇਹ ਸਰਕਾਰ ਹੀ ਆਪਣੇ ਔਰ ਦੂਜੀ ਗੱਲ ਇਹਨਾਂ ਦੇ ਬੁਲਾਰੇ ਨੇ ਰਾਤ ਇੱਕ ਹੋਰ ਗੱਲ ਕਹੀ, ਉਹ ਜਦੋਂ ਫਲੋਰ ਟੈਸਟ ਦੀ ਗੱਲ ਹੋਈ ਤਾਂ ਉਹ ਕਹਿ ਰਹੇ ਸੀ, ਕਹਿੰਦੇ ਯਾਰ ਫਲੋਰ ਟੈਸਟ ਕਿੱਥੇ ਕਰਾਈਏ, ਸਾਡੇ ਤਾਂ ਆਪਣੇ ਹੀ ਸਾਡੇ ਖਿਲਾਫ ਹੈ, ਫਲੋਰ ਟੈਸਟ ਅਸੀਂ ਕੀ ਕਰਾਈਏ। ਸੋ ਇਸ ਤਰ੍ਹਾਂ ਦੀਆਂ ਗੱਲਾਂ ਪਾਰਟੀ ਦੇ ਵਿੱਚ ਹੋ ਚੁੱਕੀਆਂ, ਇਹਨਾਂ ਨੂੰ ਆਪਣੇ ਆਪ ਹੁਣ ਜਿਹੜਾ ਹੈਗਾ ਅਸਤੀਫਾ ਦੇ ਦੇਣਾ ਚਾਹੀਦਾ ਔਰ ਸਰਕਾਰ ਭੰਗ ਕਰਕੇ ਇਲੈਕਸ਼ਨ ਕਰਾ ਦੇਣੀ ਚਾਹੀਦੀ ਹੈ। ਸਰਕਾਰ ਭੰਗ ਕਰ ਦੇਣੀ ਚਾਹੀਦੀ ਹੈ। ਸੁਹਾਇਦ ਸਾਹਿਬ, ਅਕਾਲੀ ਦਲ ਕਹਿੰਦਾ ਸਰਕਾਰ ਭੰਗ ਕਰ ਦਿਓ, ਇਲੈਕਸ਼ਨ ਕਰਾਓ। ਕਰ ਦਿਓ ਵੀ ਕਰ ਦਿਓ, ਕਦੇ ਕਾਵਾਂ ਦੇ ਕਿਹਾਂ ਤੇ ਢੱਗੇ ਕਿਤੇ ਮਰਦੇ ਹੁੰਦੇ ਆ ਜੀ, ਇਹ ਹੁਣ ਜੋ ਮਰਜ਼ੀ ਕਹੀ ਜਾਣ। ਅਕਾਲੀ ਦਲ ਦੀ ਹਾਲਤ ਇੰਨੀ ਪਤਲੀ ਹੈ ਨਾ ਜੀ ਅੱਜ ਦੀ ਡੇਟ ਦੇ ਵਿੱਚ, ਕਿ ਜੋ ਨਫ਼ਰਤ 2017 ਦੇ ਵਿੱਚ ਸੀ ਇਹਨਾਂ ਦੇ ਖਿਲਾਫ ਲੋਕਾਂ ਦੇ ਵਿੱਚ, ਉਹਦੇ ਨਾਲ ਦੁੱਗਣੀ ਹੈਗੀ ਨਫ਼ਰਤ ਅੱਜ ਹੈਗੀ ਹੈ ਅਕਾਲੀ ਦਲ ਦੇ ਖਿਲਾਫ। ਇਹ ਕਿਹੜੀਆਂ ਗੱਲਾਂ ਕਰਦੇ ਨੇ, ਇਹਨੇ ਪਤਾ ਲੱਗ ਜਾਣਾ ਹੁਣ ਆ ਰਹੀਆਂ ਨੇ ਚੋਣਾਂ 2022 ਦੀਆਂ, ਅਕਾਲੀ ਦਲ ਨੂੰ ਪਤਾ ਲੱਗ ਜਾਣਾ ਕਿਹੜੇ ਪਾਣੀਆਂ 'ਚ ਨੇ, ਕਿੱਥੇ ਖੜੇ ਨੇ ਅਜੇ। ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਹੈ, ਜੋ ਪੰਥ ਦੀ ਪਿੱਠ ਤੇ ਛੁਰਾ ਮਾਰਿਆ, ਲੋਕੀ ਭੁੱਲੇ ਨਹੀਂ ਅਜੇ। ਬੜੀ ਖੁਸ਼ੀ ਦੀ ਗੱਲ ਹੈਗੀ ਹੈ, ਕਿਸਾਨ ਅੰਦੋਲਨ ਕਰਕੇ ਅੱਜ ਲੋਕ ਬਹੁਤ ਜਾਗਰੂਕ ਹੋ ਗਏ ਨੇ। ਅੱਜ ਉਹ ਸਾਨੂੰ ਵੀ ਸਵਾਲ ਕਰਦੇ ਨੇ, ਅਕਾਲੀ ਦਲ ਨੂੰ ਵੀ ਸਵਾਲ ਕਰਦੇ ਨੇ, ਆਮ ਆਦਮੀ ਪਾਰਟੀ ਨੂੰ ਸਵਾਲ ਕਰਦੇ ਨੇ, ਐਮਐਲਏ ਨੂੰ, ਹਰ ਇੱਕ ਸਵਾਲ ਕਰ ਰਹੇ ਨੇ, ਕਰਨੇ ਚਾਹੀਦੇ ਨੇ। ਮੈਂ ਤਾਂ ਧੰਨਵਾਦੀ ਹਾਂ ਉਹਨਾਂ ਦਾ, ਮੈਂ ਧੰਨਵਾਦੀ ਹਾਂ ਪ੍ਰੋਫੈਸਰ ਦਾ ਸਾਹਿਬ, ਇੱਥੇ ਬੈਠੇ ਨੇ ਇਹ ਵੀ ਕਿਸਾਨ ਅੰਦੋਲਨ ਦੇ ਵੀ ਨਾ ਬਹੁਤ ਵੱਡਾ ਰੋਲ ਹੈ ਇਹਨਾਂ ਦਾ, ਲੋਕਾਂ ਨੂੰ ਜਾਗਰੂਕ ਕਰਨ ਦਾ ਬਹੁਤ ਵੱਡਾ ਰੋਲ ਹੈ। ਚੰਗੀ ਗੱਲ ਹੈ ਚਲੋ ਸਵਾਲ ਪੁੱਛੋ ਪੋਲੀਟੀਕਲ ਲੀਡਰਾਂ ਨੂੰ ਇਹ ਪਤਾ ਲੱਗਣ ਲੱਗਿਆ ਕਿ ਸਵਾਲ ਪੁੱਛਣੇ ਚਾਹੀਦੇ ਆ, ਤੇ ਇਹ ਵੀ ਪਤਾ ਲੱਗਣ ਲੱਗਿਆ ਕਿਸਾਨ ਜੇ ਧਰਨਾ ਦਿੰਦੇ ਆ ਤੇ ਫਿਰ ਗੰਨੇ ਦੀਆਂ ਕੀਮਤਾਂ ਗੰਨਾ ਕਾਸ਼ਤਕਾਰਾਂ ਦੀਆਂ ਮੰਨੀਆਂ ਪੈਂਦੀਆਂ। ਹਾਂ ਮਿਸਟਰ ਬਾਬ ਬੋਲੋ। ਸਰ ਸਵੈਦ ਸਾਹਿਬ ਦੀਆਂ ਗੱਲਾਂ ਸੁਣ ਕੇ ਨਾ ਐਂ ਲੱਗਦਾ ਇਹ ਮੋਦੀ ਸਾਹਿਬ ਤੋਂ ਬਹੁਤ ਕੁਝ ਸਿੱਖ ਗਏ ਆ। ਇਹਨਾਂ ਨੂੰ ਚੰਗਾ ਤਾਂ ਲੱਗਦਾ ਜਦੋਂ ਲੋਕ ਸਵਾਲ ਪੁੱਛਦੇ, ਪਰ ਇਹ ਜਵਾਬ ਕਿੱਥੇ ਦੇ ਰਹੇ ਆ? ਕੈਪਟਨ ਸਾਹਿਬ ਕਿੱਥੇ ਜਵਾਬ ਦੇ ਰਹੇ ਆ ਕਿ ਬੇਅਦਬੀ ਦਾ ਕੀ ਬਣਿਆ? ਕੈਪਟਨ ਸਾਹਿਬ ਕਿੱਥੇ ਜਵਾਬ ਦੇ ਰਹੇ ਆ ਕਿ ਬੇਵਲ ਕਲਾਂ ਦਾ ਕੀ ਬਣਿਆ? ਕੈਪਟਨ ਸਾਹਿਬ ਕਿੱਥੇ ਜਵਾਬ ਦੇ ਰਹੇ ਕਿ 9 ਮਹੀਨਿਆਂ 'ਚ ਅਸੀਂ ਕਿਸਾਨੀ ਬਾਰੇ ਕੀ ਕੀਤਾ? ਕੈਪਟਨ ਸਾਹਿਬ ਕਿੱਥੇ ਜਵਾਬ ਦੇ ਰਹੇ ਆ ਕਿ PTA ਰੱਦ ਕਿਉਂ ਨਹੀਂ ਹੋਏ? ਸਰ ਇਹ ਜਵਾਬ ਨਹੀਂ ਦੇ ਰਹੇ, ਇਹ ਮੋਦੀ ਤੋਂ ਸਿੱਖ ਕੇ ਆਏ ਨੇ ਕਿ ਚੁੱਪ ਕਰਕੇ ਬਹਿ ਜਾਓ। ਆਪ ਦਾ ਇਹਨਾਂ ਨੇ ਇੱਕ ਇਹ ਸਟ੍ਰੈਟਜੀ ਹੈ ਕਿ ਲੋਕਾਂ ਦਾ ਧਿਆਨ ਭਟਕਾਓ, ਆਪਸ 'ਚ ਲੜੀ ਜਾਓ, ਐਂਡ ਲਾਸਟ ਮੂਮੈਂਟ ਤੁਸੀਂ ਮਤੋਂ ਲਿਖਾ ਲਓ, ਲਾਸਟ ਮੂਮੈਂਟ 'ਤੇ ਫਿਰ ਪਲਟੀ ਮਾਰਨਗੇ ਇਹਨਾਂ ਨੇ। ਕੋਈ ਨਾ ਕੋਈ ਇਹੋ ਜਿਹੀ ਗੇਮ ਕਰਨੀ ਹੈ ਕਿ ਲੋਕਾਂ ਨੂੰ ਇਹ ਲੱਗੇ ਲਓ ਜੀ, ਐਂਡ ਠੀਕਰਾ ਕੈਪਟਨ ਸਾਹਿਬ ਦੇ ਸਿਰ 'ਤੇ ਹੀ ਭੰਨਿਆ ਜਾਣਾ, ਇਹ ਵੀ ਤੁਸੀਂ ਦੇਖ ਲਓ, ਇਹ ਲਿਖ ਲਓ ਮੇਰੀ ਗੱਲ ਸਰ। ਨਹੀਂ ਤੁਹਾਨੂੰ ਤਕਲੀਫ ਕਿਉਂ ਹੈ? ਕੈਪਟਨ ਅਮਰਿੰਦਰ ਸਿੰਘ ਸੂਬੇ ਦੇ ਮੁੱਖ ਮੰਤਰੀ ਹੈ, ਉਹਨਾਂ ਸਿਰ 'ਤੇ ਕਿਉਂ ਨਹੀਂ ਜ਼ਿੰਮੇਵਾਰੀ ਆਉਣੀ ਚਾਹੀਦੀ? ਸਰ ਤਕਲੀਫ ਇਸ ਗੱਲ ਦੀ ਹੈ ਕਿ ਸਾਰੇ ਦੇ ਸਾਰੇ ਕਲੈਕਟਿਵ ਰਿਸਪੋਂਸਿਬਿਲਟੀ ਹੁੰਦੀ ਹੈ। ਸਾਨੂੰ ਤਕਲੀਫ ਹੈ ਕਿ ਜਿਹੜੇ ਬਾਕੀ ਦੇ ਮੰਤਰੀ ਆ ਉਹ ਵੀ ਫੇਲ ਨੇ। ਸਾਨੂੰ ਤਕਲੀਫ ਹੈ ਕਿ ਸਿੱਧੂ ਸਾਹਿਬ ਮੰਤਰੀ ਪਦ ਤੋਂ ਭੱਜ ਗਏ ਸੀ, ਇਹ ਸਾਨੂੰ ਤਕਲੀਫ ਹੈ। ਤੇ ਅੱਜ ਉਹ ਬੜੇ ਹੀਰੋ ਬਣ ਰਹੇ ਕਿ ਮੈਂ ਕਰਤਾ ਸਭ ਕੁਝ ਠੀਕ, ਕਿਹੜਾ ਪੰਜਾਬ ਮਾਡਲ ਸੱਤਿਆਨਾਸ਼ ਤਾਂ ਮਾਰ ਕੇ ਰੱਖਤਾ ਤੁਸੀਂ? ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਕੈਪਟਨ ਸਿੱਧੂ ਕਲੇਸ਼ ਪਾਰਟ 2 ਕਿਸ 'ਤੇ ਹਾਈਕਮਾਨ ਦਾ ਹੱਥ ਆ? ਅਸੀਂ ਲਗਾਤਾਰ ਸਵਾਲ ਕਰ ਰਹੇ ਹਾਂ, ਪਰ ਇਸ ਸਵਾਲ ਦੇ ਨਾਲ
ਇਹ ਸਵਾਲ ਵੀ ਹੋਣਾ ਚਾਹੀਦਾ ਕਿ ਫਲੋਰ ਟੈਸਟ ਦੀ ਮੰਗ ਕਿਉਂ ਉੱਠਦੀ ਪਈ ਹੈ ਪੰਜਾਬ ਦੇ ਵਿੱਚ? ਜੇ ਫਲੋਰ ਟੈਸਟ ਦੀ ਮੰਗ ਉੱਠਦੀ ਪਈ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਮੀਟਿੰਗਾਂ ਕਰਦੇ ਪਏ ਆ, ਨਵਜੋਤ ਸਿੰਘ ਸਿੱਧੂ ਬੈਕਡੋਰ ਐਂਟਰੀ ਚਾਹੁੰਦੇ ਆ, ਸੀਐਮ ਦੀ ਕੁਰਸੀ ਚਾਹੁੰਦੇ ਆ, ਇਹ ਸਾਰੇ ਸਵਾਲ ਕਿਉਂ ਉੱਠਦੇ ਪਏ ਆ? ਨਵਜੋਤ ਸਿੰਘ ਸਿੱਧੂ ਜ਼ਿਆਦਾ ਕਾਲੇ ਪਏ ਹੋਏ ਆ, ਕੈਪਟਨ ਅਮਰਿੰਦਰ ਸਿੰਘ ਨੂੰ ਜਲਦੀ ਉਹ ਰਿਟਾਇਰ ਕਰਨਾ ਚਾਹੁੰਦੇ ਆ, ਇਹ ਸਵਾਲ ਕਿਉਂ ਆ ਰਹੇ ਆ ਪੰਜਾਬ ਦੇ ਵਿੱਚ? ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਕੋਲ ਕਿਹੜੀ ਜਾਦੂ ਛੜੀ ਹੈਗੀ ਜਿਹਦੇ ਨਾਲ ਪੰਜਾਬ ਮਾਡਲ ਉਹ ਇੱਕੋ ਦਮ ਲਿਆਣ ਕੇ ਉਹ ਹਜੇ ਤੀਕਰ ਇਸ ਤਰੀਕੇ ਨਾਲ ਡਿਮਾਂਡ ਕਰਦੇ ਪਏ ਆ, ਸਰਕਾਰ 'ਤੇ ਪ੍ਰੈਸ਼ਰ ਤਾਂ ਬਿਲਟ ਅਪ ਕਰਦੇ ਪਏ, ਸਰਕਾਰ ਕੀ ਕਰਦੀ ਪਈ? ਸਵਾਲ ਤਾਂ ਇਹੀ ਹੈ ਵਾਪਸ ਆ ਰਿਹਾ। 2022 ਦੀ ਚੋਣ ਜੰਗ ਤੋਂ ਪਹਿਲਾਂ ਮੁੱਕ ਜਾਵੇਗੀ ਪੰਜਾਬ ਕਾਂਗਰਸ ਅੰਦਰੂਨੀ ਜੰਗ। ਪ੍ਰਸਮਨਜੀਤ ਸਿੰਘ, ਮੈਂ ਇੱਕ ਚੀਜ਼ ਸਮਝਣਾ ਚਾਹ ਰਿਹਾ, ਜਿਹੜਾ ਸਾਰਾ ਪੰਜਾਬ ਸਮਝਣਾ ਚਾਹ ਰਿਹਾ, ਨਵਜੋਤ ਸਿੰਘ ਸਿੱਧੂ ਜਿਸ ਤਰੀਕੇ ਨਾਲ ਬਿਹੇਵ ਕਰਦੇ ਪਏ, ਉਹ ਲੱਗਦਾ ਕਿ ਮੁੱਖ ਵਿਰੋਧੀ ਧਿਰ ਆਮ ਆਦਮੀ ਪਾਰਟੀ ਪਾਸੇ ਆ, ਖਤਮ ਹੈ, ਇਹਨਾਂ ਦੀ ਕੋਈ ਸੁਣਵਾਈ ਨਹੀਂ, ਨਵਜੋਤ ਸਿੰਘ ਸਿੱਧੂ ਮੁੱਖ ਵਿਰੋਧੀ ਧਿਰ ਵਜੋਂ ਵਿਚਰਦੇ ਪਏ ਆ, ਕੈਪਟਨ ਅਮਰਿੰਦਰ ਸਿੰਘ ਜਿਸ ਤਰੀਕੇ ਨਾਲ ਚੁੱਪਚਾਪ ਆਪਦੀ ਰਣਨੀਤੀ ਸਾਰੀ ਸੈੱਟ ਕਰਦੇ ਪਏ ਆ, ਇਹ ਉਹਨਾਂ ਦਾ ਵਾ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਪੁਰਾਣੇ ਖਿਡਾਰੀ ਹੈ, ਉਹਨਾਂ ਨੂੰ ਪਤਾ ਕਿ ਨਵਜੋਤ ਸਿੰਘ ਸਿੱਧੂ ਵਰਗੇ ਤੇਜ਼ ਤਰਾਰ ਬੰਦਿਆਂ ਨਾਲ ਕਿਵੇਂ ਨਜਿੱਠਣਾ ਹੈਗਾ। ਪ੍ਰਸਮਨਜੀਤ ਸਿੰਘ, ਪੰਜਾਬ ਦੁਬਧਾ 'ਚ ਹੈ, ਪੰਜਾਬ ਨੂੰ ਸਮਝ ਨਹੀਂ ਆ ਰਿਹਾ, ਡਰਾਮਾ ਹੋ ਰਿਹਾ ਜਾਂ ਪੰਜਾਬ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਹੈ ਸਾਰੀ ਇਹ? ਪ੍ਰਸਮਨਜੀਤ ਸਿੰਘ, ਦੇਖੋ ਇਹ ਸਾਰਿਆਂ ਤੋਂ ਜਿਹੜਾ ਫੰਡਾਮੈਂਟਲ ਮੁੱਢਲਾ ਸਵਾਲ ਹੈ ਉਹ ਇਹੋ ਹੀ ਹੈ ਜਿਹੜਾ ਤੁਸੀਂ ਕੀਤਾ। ਇੱਕ ਪਾਸੇ ਲੋਕਾਂ ਦੀ ਜਿਹੜੀ ਪਰਸੈਪਸ਼ਨ ਆ, ਲੋਕ ਜਿਸ ਤਰ੍ਹਾਂ ਸਮਝਦੇ ਆ ਕਿ ਸਿੱਧੂ ਸੱਚਾ ਸੁੱਚਾ ਬੰਦਾ ਆ, ਦਿਬੰਗ ਵੀ ਆ, ਇਮਾਨਦਾਰ ਵੀ ਆ, ਕੁਛ ਕਰਨਾ ਵੀ ਚਾਹੁੰਦਾ, ਉਹਦੇ ਨਾਲ ਧੱਕਾ ਵੀ ਹੋਇਆ, ਉਹਦੀ ਸੁਣੀ ਵੀ ਨਹੀਂ ਜਾਂਦੀ, ਇਹ ਉਹਦੇ ਪ੍ਰਤੀ ਇੱਕ ਜਨਰਲ ਪਰਸੈਪਸ਼ਨ ਹੈ। ਮੈਂ ਨਹੀਂ ਕਹਿੰਦਾ ਸਾਰਿਆਂ ਦਾ ਹੋਊਗਾ, ਮੈਜੋਰਿਟੀ ਲੋਕਾਂ ਦਾ ਇਹੀ ਹੈ। ਉਹਦੇ ਨਾਲ ਜਦੋਂ ਦਾ ਪ੍ਰਗਟ ਸਿੰਘ ਰਲ ਗਿਆ ਤੇ ਉਹਦੇ ਨਾਲ ਉਹ ਇੱਕ ਹੋਰ ਸਾਥੀ ਉਹਨੂੰ ਇਹੋ ਜਿਹੀ ਪਰਸੈਪਸ਼ਨ ਨੂੰ ਮਜ਼ਬੂਤ ਕਰਨ ਲਈ ਮਿਲ ਗਿਆ। ਪਰ ਦੂਜੇ ਪਾਸੇ ਜਿਹੜੇ ਅਸਲੀ ਪੋਲੀਟੀਸ਼ੀਅਨ ਜਿਹੜੇ ਸੱਤਾ ਦੇ ਵਿੱਚ ਕਿਵੇਂ ਆਉਣਾ, ਕਿਵੇਂ ਰਹਿਣਾ, ਕਿਵੇਂ ਆਨੰਦ ਲੈਣਾ ਤੇ ਕਿਵੇਂ ਦੁਬਾਰਾ ਫਿਰ ਆਉਣਾ, ਯਾਨੀ ਇੰਝ ਕਹਿ ਲਓ ਕਿ ਜਿਹੜੇ ਪੂਰੀਆਂ ਉਹ ਸਾਡੇ ਸੋਸ਼ਾਲੋਜੀ 'ਚ ਪੋਲੀਟੀਸ਼ੀਅਨਾਂ ਨੂੰ ਫੋਕਸਿਸ ਕਹਿੰਦੇ ਆ, ਵੀ ਯਾਨੀ ਲੂੰਬੜ ਚਾਲ ਆਏ 'ਚ ਕਹਿ ਲਓ ਤੁਸੀਂ, ਉਹ ਸਾਰੀਆਂ ਦੇ ਮਾਹਰ ਹੈਗੇ ਆ। ਕੈਪਟਨ ਸਾਹਿਬ ਤੇ ਦੇਖੋ ਜੱਦੀ ਪੁਸ਼ਤੀ ਪੋਲੀਟੀਸ਼ੀਅਨ ਹੈਗੇ ਆ ਪਿਓ ਦਾਦਿਆਂ ਤੋਂ, ਤਾਂ ਉਹਨਾਂ ਦੇ ਕੋਲ ਜਿਹੜਾ ਸਾਰੇ ਦਾਅ ਪੇਚ ਹੈਗੇ ਉਹ ਕਿਤੇ ਨਾ ਕਿਤੇ ਭੜਕਾ ਕੇ ਜਾਂ ਡਰਾ ਕੇ ਤੇ ਨਹੀਂ ਕਹਿੰਦਾ ਮੈਂ, ਭੜਕਾ ਕੇ ਥਕਾ ਕੇ ਕਿਤੇ ਨਾ ਕਿਤੇ ਕੁਛ ਨਾ ਕੁਛ ਇਹੋ ਜਿਹਾ ਦਾਅ ਪੇਚ ਮਾਰ ਸਕਦੇ ਆ ਜਿਹਦੇ ਨਾਲ ਸਾਰੇ ਦਾ ਸਾਰਾ ਜੋ ਬਣਿਆ ਬਣਾਤਾ ਆ ਸਿੱਧੂ ਸਾਹਿਬ ਦਾ ਮਹਿਲ ਵਿਚਾਰਾਂ ਦਾ ਤੇ ਹੋਰ ਜੋ ਧਮਕੀਆਂ ਦਾ ਉਹ ਕਿਤੇ ਨਾ ਕਿਤੇ ਢਹਿ ਢੇਰੀ ਹੋਣ ਦਾ ਡਰ ਲੱਗਾ। ਤਾਂ ਹੀ ਹਾਈਕਮਾਨ ਨੇ ਪੇਚ ਕੱਸਦੇ ਆ ਪ੍ਰਸਮਜੀਤ ਸਿੰਘ, ਜਦੋਂ ਹਾਈਕਮਾਨ ਵੱਲੋਂ ਇਹ ਆਦੇਸ਼ ਆਉਂਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਹੀ ਲੜੀ ਜਾਵੇਗੀ ਚੋਣ। ਹਾਂ ਇਹ ਗੱਲ ਤੇ ਹੈਗੀ ਆ। ਦੇਖੋ ਹੁਣ ਜਿਹੜੀ ਦੂਸਰੀ ਗੱਲ ਇਹ ਸਭ ਤੋਂ ਵੱਡੀ ਇਹ ਹੈ ਕਿ ਜਿਹੜੇ ਉਹਨਾਂ ਨੇ ਐਡਵਾਈਜ਼ਰ ਲਾ ਲਏ ਉਹਦਾ ਜਿਹੜਾ ਸਾਰਾ ਖਲਾਰਾ ਪਿਆ ਤੇ ਉੱਥੋਂ ਉਹ ਬੜੇ ਸਖ਼ਤ ਨਾਰਾਜ਼ ਸੀਗੇ। ਕਸ਼ਮੀਰ ਦੇ ਮਸਲੇ ਦਾ ਆ ਜਾਣਾ ਆਪਣੇ ਆਪ 'ਚ ਇੱਥੇ ਵੋਟ ਜਿਹੜੀ ਆ ਖਾਸ ਕਰ ਹਿੰਦੂ ਵੋਟ ਉੱਤੇ ਬਹੁਤ ਵੱਡਾ ਅਸਰ ਪੈਣ ਦਾ ਡਰ ਸੀਗਾ, ਉਹਨਾਂ ਨੇ ਤੁਰੰਤ ਉਹ ਵੀ ਅੱਜ ਸੈਕਰੀਫਾਈਸ ਕਰ ਦਿੱਤਾ ਸਾਰਾ ਕੁਛ, ਹੈ ਨਾ। ਇਸ ਲਈ ਇਹ ਗੱਲ ਜਿਹੜੀ ਆ ਨਾ, ਮੈਂ ਤਾਂ ਹੀ ਵਾਰ ਵਾਰ ਕਹਿੰਦਾ ਕਿ ਇਮਾਨਦਾਰ ਹੋਣਾ, ਦਿਆਨਤਦਾਰ ਹੋਣਾ, ਸਾਰਾ ਕੁਝ ਇੰਟੈਲੀਜੈਂਟ ਵੀ ਹੋਣਾ, ਉਹ ਗੱਲਾਂ ਅਲੱਗ ਆ। ਪਰ ਜੇ ਤੁਹਾਨੂੰ ਰਾਜਨੀਤੀ ਨਹੀਂ ਆਉਂਦੀ, ਜੇ ਤੁਹਾਨੂੰ ਉਹ ਦਾਅ ਪੇਚ ਸ਼ਰੂਡਨੈਸ ਦੇ ਵਿੱਚ ਤੁਸੀਂ ਟ੍ਰੇਨਡ ਨਹੀਂ, ਤੁਸੀਂ ਗਰੁੱਪ ਲੀਡਰ ਨਹੀਂ, ਸਭ ਦੀ ਸੁਣਦੇ ਨਹੀਂ ਜਿਵੇਂ ਪ੍ਰਕਾਸ਼ ਸਿੰਘ ਬਾਦਲ ਸੀਗੇ, ਤਾਂ ਫਿਰ ਤੁਸੀਂ ਕਾਮਯਾਬ ਹੋਣ ਦੇ ਬੜੇ ਘੱਟ ਚਾਂਸ ਹੁੰਦੇ ਆ ਕਿ ਜਿਹੜੇ ਵਿਰੋਧੀ ਆ ਉਹ 24 ਘੰਟੇ ਇਹੋ ਹੀ ਕਿਸਮ ਦੀਆਂ ਤਾਣਾ ਬਾਣਾ ਛਾਛਾਂ ਜੋੜਦੇ ਰਹਿੰਦੇ। ਤੁਹਾਨੂੰ ਪ੍ਰਸਮਜੀਤ ਸਿੰਘ ਇੱਕ ਲਾਈਨ ਦੇ ਵਿੱਚ ਮੈਨੂੰ ਦੱਸ ਦਿਓ, ਪਾਕਿਸਤਾਨ ਤੇ ਕਸ਼ਮੀਰ ਵਾਲਾ ਏਜੰਡਾ ਜਿਹੜਾ ਨਵਜੋਤ ਸਿੰਘ ਸਿੱਧੂ ਤੇ ਭਾਰੀ ਪੈ ਸਕਦਾ ਇਨ ਫਿਊਚਰ ਵੀ? ਇੱਕ ਵਾਰੀ ਤੇ ਜ਼ਰੂਰ ਉਹਨੂੰ ਇਹਨੇ ਕਸਾਰਾ ਲਾਇਆ ਆ, ਪਰ ਉਹਨੇ ਰਿਪੇਅਰ ਕਰਨ ਦੀ ਹੁਣ ਕੋਸ਼ਿਸ਼ ਕੀਤੀ ਆ ਮਾਲੀ ਨੂੰ ਪਰਾਂ ਹਟਾ ਕੇ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਲੋਕ ਭੁੱਲ ਜਾਣਗੇ, ਕਿਉਂਕਿ ਇੱਥੇ ਪੰਜਾਬ ਦੇ ਖਾਸ ਕਰ ਲੋਕ, ਪਾਰਟੀ ਦਾ ਨਹੀਂ ਮੈਨੂੰ ਪਤਾ, ਪਾਰਟੀ ਦੇ ਚਾਹੇ ਉਹਨੂੰ। ਪ੍ਰਸਮਜੀਤ ਸਿੰਘ, ਕਰਤਾਰਪੁਰ ਲਾਂਘੇ ਦਾ ਜ਼ਿਕਰ ਨਵਜੋਤ ਸਿੰਘ ਸਿੱਧੂ ਦੇ ਨਾਲ ਸਦਾ ਰਹੂਗਾ, ਇਸ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ। ਨਹੀਂ ਤਾਂ ਫਿਰ ਕੀ ਆ, ਕੋਈ ਮਾੜੀ ਗੱਲ ਆ? ਕੋਈ ਮਾੜਾ ਕੰਮ ਕੀਤਾ? ਉਹਨੂੰ ਤੇ ਉਹਨੂੰ ਤੇ ਉਹਦੇ ਹੱਕ 'ਚ ਤੇ ਇਮਰਾਨ ਖਾਨ ਦੇ ਹੱਕ 'ਚ ਪੰਜਾਬੀਆਂ ਨੇ ਗਾਣੇ ਗਾਏ ਆ ਉਹਦੀ ਤਾਰੀਫ 'ਚ। ਠੀਕ ਹੈ ਅਹਿਬਾਬ ਗਰੇਵਾਲ, ਨਵਜੋਤ ਸਿੰਘ ਸਿੱਧੂ ਨੂੰ ਪੋਲਿਟਿਕਸ ਕਰਨੀ ਨਹੀਂ ਆਉਂਦੀ ਜਾਂ ਨਵਜੋਤ ਸਿੰਘ ਸਿੱਧੂ ਜਲਦੀ ਸਭ ਕੁਝ ਹਾਸਲ ਕਰਨਾ ਚਾਹੁੰਦੇ ਆ, ਆਮ ਆਦਮੀ ਪਾਰਟੀ ਦਾ ਟੇਕ ਕੀ ਆ? ਸਰ ਇਹ ਮੈਂ ਪ੍ਰੋਫੈਸਰ ਨਾਲ ਇਤਫਾਕ ਤਾਂ ਨਹੀਂ ਰੱਖਦਾ ਕਿ ਇਹ ਬਹੁਤ ਵੱਡੇ ਤਰੀਕੇ ਨਾਲ ਲੋਕਾਂ ਦਾ ਬੇਵਕੂਫ ਬਣਾ ਰਹੇ ਤੇ ਸਿੱਧੂ ਸਾਹਿਬ ਚੰਗੀ ਤਰ੍ਹਾਂ ਐਕਸਪੋਜ਼ ਹੋ ਗਏ ਕਿ ਉਹੀ ਮਾਫੀਆ ਨਾਲ ਰਲ ਕੇ ਉਹੀ ਬੰਦੇ ਜਿਹੜੇ ਧੱਕਾ ਕਰਦੇ ਸੀ ਉਹੀ ਇਹਨਾਂ ਨੂੰ ਹੁਣ ਚੰਗੇ ਲੱਗਣ ਲੱਗ ਗਏ। ਸੋ ਪੰਜਾਬ ਦੇ ਲੋਕ ਇਹ ਨਹੀਂ ਦੇਖ ਰਹੇ ਕਿ ਰਾਜਨੀਤੀ ਕਿਵੇਂ ਹੋ ਰਹੀ ਆ, ਉਹ ਇਹ ਦੇਖ ਰਹੇ ਕਿ ਇੱਕ ਸ਼ੋਮੈਨ ਆਇਆ, ਉਹਨੇ ਕਹਾਣੀ ਬਣਾਈ, ਕਹਾਣੀ ਬਣਾ ਕੇ ਸਾਡਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਹ ਨਹੀਂ ਚੱਲਣੀ ਤੇ ਇਹ ਐਕਸਪੋਜ਼ ਹੋ ਕੇ ਰਹਿਣਗੇ, ਕਿਉਂਕਿ ਹੁਣ ਲੋਕ ਇੰਨੇ ਸਿਆਣੇ ਹੋ ਗਏ ਕਿ ਗੱਲਾਂ 'ਚ ਨਹੀਂ ਆਉਣਗੇ।
अहबाब जी सिद्धू साहब ते तुसी ज्यादा औखे हो या सारी पार्टी औखी है तुहाडी हुण? सर सिद्धू साहब ते पंजाब औखा सर, सिद्धू साहब ते पंजाब औखा कि सिद्धू साहब हुण इन्हां दे इस ड्रामे दा हिस्सा बन के पंजाब दा बेवकूफ बनाउण लगे हुए। मिस्टर धारनी, आम आदमी पार्टी जो कह रही है अकाली दल भी उन्हां नाल इतफाक रखता है? धारनी साहब, धारनी साहब तुहाडी आवाज नहीं आ रही, अनम्यूट कर लो प्लीज अपने आप। बोलो जी बोलो। चलो मैं आ रहा थोड़े को, वापस आ रहा मैं वापस आ रहा थोड़े को। पिछले टाइम इना जरूर इन्होंने करिया के जिथे गए इन्होंने ना अपनी भाषा का ध्यान रखिया ना इन्होंने अपनी गलबात का ध्यान रखिया जिन्हों जी कर अनपार्लीमेंटरी लैंग्वेज हरेक के खिलाफ यूज की पहला चाहे मुन्नी दसिया बेअसर सरदार दसिया चाहे अज मोदी साहब नूं कुछ कह रहे हैं कल फिर यही कुछ कहना शुरू कर देंगे। सो एक देखो स्टेट्समैन वो होया करता है जेड़ा एक स्टेट नूं चलाउण वास्ते देखो किवें बदल जांदे आ, उह चले गए अहबाब साहब, उह दिन रात जितना गिण गिण के मिंट मिंट घड़ी घड़ी गिण के हुण आया सिद्धू पार्टी च, हुण आया असीं चोणां जित्तांगे, हुण जदों देखिया कि उधर प्रधान बन गया हुण उहनां दे तेवर ही बदल गए, इह क्यों करदे आ लोक? ठीक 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 हां धारनी साहब बोलो, आदी गल पूरी करो। मैं आ रहा सुहाग साहब आ रहे। देखो देखो प्रोफेसर साहब दे बहुत छेती प्रभावित हो जाने हैं, पहला ये आम आदमी पार्टी से प्रभावित हो गए सी, फिर ये गांधी जी से प्रभावित हो गए सी, आजकल सिद्धू से प्रभावित होए बे। चलो अब आप मैं इन्हां नूं यही बेनती करदा कि सिद्धू दा जिहड़ा हैगा लोकां नूं लोड़ अपने आप मसलिया पंजाब दी लोड़ हैगी है। चलो ठीक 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 नहीं हैगा कि जुमलेबाजियां करियां। चलो ठीक है सुहाग साहब, ਤੁਹਾਡੇ ਕਾਂਗਰਸ ਦੇ ਵਿੱਚ ਕੋਈ ਤਾਂ ਗੱਲ ਹੁੰਦੀ ਹੋਊਗੀ ਨਾ, ਕੈਪਟਨ ਅਮਰਿੰਦਰ ਸਿੰਘ ਦੇ ਬਿਹੇਵੀਅਰ ਨੂੰ ਲੈ ਕੇ, ਕੈਪਟਨ ਅਮਰਿੰਦਰ ਸਿੰਘ ਦੇ ਕੰਮ ਕਰਨ ਨੂੰ ਲੈ ਕੇ, ਨਵਜੋਤ ਸਿੰਘ ਸਿੱਧੂ ਦੇ ਕੰਮ ਕਰਨ ਨੂੰ ਲੈ ਕੇ, ਨਵਜੋਤ ਸਿੰਘ ਸਿੱਧੂ ਦੇ ਬਿਹੇਵੀਅਰ ਨੂੰ ਲੈ ਕੇ, ਭਾਸ਼ਾ ਨੂੰ ਲੈ ਕੇ ਕੋਈ ਗੱਲ ਤਾਂ ਹੁੰਦੀ ਹੋਊਗੀ ਸੁਹਾਗ ਸਾਹਿਬ? ਇਹਦੇ ਬਾਰੇ ਤੁਸੀਂ ਕਦੇ ਜ਼ਿਕਰ ਨਹੀਂ ਕਰਦੇ ਗੇ, ਬੜੇ ਡਿਪਲੋਮੈਟਿਕ ਹੋ ਤੁਸੀਂ ਇਸ ਮਾਮਲੇ ਵਿੱਚ। ਨਹੀਂ ਨਹੀਂ, ਸਾਡੀ ਪਾਰਟੀ ਦੇ ਵਿੱਚ ਹਰ ਰੋਜ਼ ਗੱਲ ਹੁੰਦੀ ਹੈ, ਘਰ ਘਰ ਹੁੰਦੀ ਹੈ, ਸਾਡੇ ਵਰਕਰਾਂ ਦੇ ਵਿੱਚ ਗੱਲ ਹੁੰਦੀ ਹੈ ਤੇ ਸਾਰਿਆਂ ਦੀ ਇੱਕੋ ਆਵਾਜ਼ ਹੈਗੀ ਹੈ ਕਿ ਪੰਜਾਬ ਵਾਸਤੇ ਤੇ ਕਾਂਗਰਸ ਪਾਰਟੀ ਵਾਸਤੇ ਜਿਹੜਾ ਸਭ ਤੋਂ ਵਧੀਆ ਜਿਹੜੀ ਗੱਲ ਹੋਏਗੀ ਉਹ ਜਦੋਂ ਜਿਹੜੇ ਜਿਵੇਂ ਹਾਈ ਕਮਾਂਡ ਨੇ ਇੱਕ ਐਕਸਪੀਰੀਅੰਸਡ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜੇ ਕਿ ਵੱਡੇ ਬਹੁਤ ਵੱਡੇ ਲੀਡਰ ਨੇ ਉਹਨਾਂ ਨੂੰ ਮੁੱਖ ਮੰਤਰੀ ਨੇ ਸਾਡੇ ਉਹ ਤੇ ਇਸੇ ਤਰ੍ਹਾਂ ਜੋਸ਼ ਤੇ ਭਰੇ ਹੋਏ ਤੇ ਕੰਮ ਕਰਨ ਦੇ ਵਿੱਚ ਕਾਹਲ ਜਿਹੜੀ ਹੈਗੀ ਹੈ ਪੰਜਾਬ ਵਾਸਤੇ ਕੰਮ ਕਰਨ ਵਾਸਤੇ ਇੱਕ ਬਹੁਤ ਇਮਾਨਦਾਰ ਜਿਹੜੇ ਤੇ ਓਨੈਸਟੀ ਤੇ ਐਨਰਜੀ ਜਿਹੜੇ ਐਨਰਜੈਟਿਕ ਪਰਸਨ ਨੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਸਾਡਾ ਪਾਰਟੀ ਪ੍ਰੈਜ਼ੀਡੈਂਟ ਦਿੱਤਾ ਹੈਗਾ ਤੇ ਸਾਰੇ ਸਾਡੀ ਇਹੋ ਜਿਹੜੀ ਹੈਗੀ ਆ ਵਰਕਰਾਂ ਦੀ, ਮੈਂ ਵੀ ਇੱਕ ਵਰਕਰ ਛੋਟਾ ਜਿਹਾ ਹੈਗਾ ਪਾਰਟੀ ਦਾ, ਸਾਡੀ ਇਹੋ ਹੈਗੀ ਆ ਕਿ ਦੋਨੋਂ ਰਲ ਮਿਲ ਕੇ ਕੰਮ ਕਰਨਗੇ ਪੰਜਾਬ ਵਾਸਤੇ ਪਾਰਟੀ ਵਾਸਤੇ ਤਾਂ ਕਿ ਅਸੀਂ ਜਿਹੜਾ ਹੈਗਾ ਪੂਰੇ ਪੰਜਾਬ ਨੂੰ ਜਿਹੜਾ ਹੈਗਾ ਉਹ ਤਰੱਕੀ ਦੇ ਰਾਹ ਵੱਲ ਜਿਹੜਾ ਲੈ ਕੇ ਜਾ ਸਕੀਏ। ਤੁਸੀਂ ਇਮਾਨਦਾਰੀ ਵਾਲੀ ਗੱਲ ਕੀਤੀ ਸਾਹਿਬ, ਤੁਸੀਂ ਇਮਾਨਦਾਰੀ ਵਾਲੀ ਗੱਲ ਕੀਤੀ ਹੈ। ਮਿਸਟਰ ਸਿੱਧੂ ਨੇ ਇਹ ਵੀ ਗੱਲ ਕਹੀ ਹੈ ਨਾ ਮੈਂ ਸੂਹਾ ਖਾਣਾ ਨਾ ਮੈਂ ਵਾਅਦੇ ਕਰਦਾ ਮੈਂ ਤਾਂ ਵਚਨ ਦੇ ਰਿਹਾ, ਇਹਦਾ ਮਤਲਬ ਕੀ ਸਰ? ਉਹਨਾਂ ਦਾ ਤਰੀਕਾ ਹੈ ਗੱਲ ਕਰਨ ਦਾ, ਉਹਦੇ ਜਦੋਂ ਆਪਾਂ ਨੂੰ ਗੱਲ ਜਿਹੜੀ ਹੈਗੀ ਉਹਨੂੰ ਵਧਾ ਚੜਾ ਕੇ ਦੇਖਣ ਦੀ ਕੋਈ ਆਪਾਂ ਨੂੰ ਨਹੀਂ ਲੋੜ ਹੈਗੀ ਹੈ, ਉਹਨਾਂ ਦਾ ਤਰੀਕਾ ਹੈ ਕੰਮ ਕਰਨ, ਤਰੀਕਾ ਗੱਲ ਕਰਨ ਦਾ। ਚਲੋ ਪ੍ਰੋਫੈਸਰ ਮਨਜੀਤ ਸਿੰਘ, ਤਰੀਕਾ ਹੈ ਸਰ ਵਧਾ ਚੜਾ ਕੇ ਆਪਾਂ ਕਿਉਂ ਦੇਖਦੇ ਪਏ ਹਾਂ, ਹਰ ਚੀਜ਼ ਨੂੰ ਆਪਾਂ ਵਧਾ ਚੜਾ ਕੇ ਪੇਸ਼ ਕਰਦੇ ਹਾਂ? ਪ੍ਰੋਫੈਸਰ ਮਨਜੀਤ ਸਿੰਘ ਚਲੋ ਉਹ ਇੱਕ ਗੱਲ ਤੇ ਜਿਹੜੀ ਥੋੜੀ ਦਿੱਕਤ ਹੈ ਸਿੱਧੂ ਸਾਹਿਬ ਨਾਲ ਉਹ ਇਹ ਆ ਕਿ ਇਹ ਗੱਲ ਠੀਕ ਕਹਿ ਰਹੇ ਸੀ ਅਹਿਬਾਬ ਗਰੇਵਾਲ ਕਿ ਥੋੜਾ ਮੈਂ ਨੂੰ ਜ਼ਿਆਦਾ ਸੈਂਟ੍ਰਿਕ ਰੱਖਦੇ ਆ,
कभी भी जो तुम किसी संस्था च होंगे खास करके हम कांग्रेस के प्रधान आ तो वो चो मैं तो बिल्कुल कड़ के बाहर कंध तो उपर की सुट देनी चाहिए वो असी हम ये गल् होनिया चाहिए मेरा ख्याल जिनी छेती समझ लैणगे उन्ने वो काफ़ी गलों के मसले हल कर लैणगे ये ही कई सियापे खड़े होंगे आ और ये वैसे उन्होंने वजका भी इसे गल ना बनता पर सियापे ज्यादा खड़े होंगे वजका घट बन रसमजीत सिंह आखिरी सवाल हाईकमान का हाथ इन्हों चो किंदे उपर ज्यादा जब दोनों से बराबर रखा जा रहा भी भाई लड़ो ते बाकी मुद्दे भुल जाण पंजाब वाले एक गल समझ लो कि जिहड़ा सिद्धू नूं प्रधान बनाया वो कोई प्लैटर च रख के नहीं बनाया कि सिद्धू इत्थे पार्टी बनाऊगा ते सिद्धू आ करूगा उन्हां अगे कोई होर चारा नहीं सी रहा उन्हां अपने हित विच सिद्धू नूं बनाया ਭਾਵੇਂ ਅੱਜ ਪਛਤਾਉਂਦੇ ਹੋਣ ਤੇ ਭਾਵੇਂ ਖੁਸ਼ ਹੋਣ ਇਹ ਗੱਲ ਸਾਫ ਆ ਮੈਂ ਬਾਰ ਬਾਰ ਤੇ ਮੈਨੂੰ ਕਹਿਣ ਦੀ ਲੋੜ ਨਹੀਂ ਹੈ ਕਿ ਸੋਨੀਆ ਗਾਂਧੀ ਜਿਹੜੀ ਰਾਹੁਲ ਜੀ ਦੇ ਮਦਰ ਹੈਗੇ ਆ ਪ੍ਰਧਾਨ ਹੈਗੇ ਆ ਇਸ ਵੇਲੇ ਉਹ ਥੋੜੇ ਜਿਹੇ ਮਿਡਲ ਲੈਵਲ ਤੇ ਚੱਲ ਰਹੇ ਆ ਮੋਡਰੇਟ ਹੈਗੇ ਆ ਜਦਕਿ ਪ੍ਰਿਯੰਕਾ ਗਾਂਧੀ ਤੇ ਰਾਹੁਲ ਦਾ ਥਾਪੜਾ ਸਿੱਧੂ ਨੂੰ ਹੈ ਪਰ ਉਹ ਇੰਨਾ ਥਾਪੜਾ ਨਹੀਂ ਹੋਊਗਾ ਕਿ ਉਹ ਇਹੋ ਜਿਹੇ ਕੋਈ ਵੀ ਜਿਹੜੇ ਮਰਜ਼ੀ ਮਨਮਤੀਏ ਬਹੁਤ ਜ਼ਿਆਦਾ ਹੋ ਜਾਣ ਤੇ ਫਿਰ ਵੀ ਥਾਪੜਾ ਰਹੂ ਇਸ ਆਪਣੇ ਜਿਹੜੇ ਉੱਪਰ ਪੈਟਰਨ ਆ ਉਹਨਾਂ ਲਈ ਵੀ ਦਿੱਕਤ ਕਈ ਵਾਰੀ ਸਿੱਧੂ ਸਾਹਿਬ ਖੜੇ ਕਰ ਸਕਦੇ ਆ ਚਲੋ ਬਹੁਤ ਧੰਨਵਾਦ ਪ੍ਰਸਮਨਜੀਤ ਸਿੰਘ ਤੁਹਾਡਾ ਸੁਰਜੀਤ ਸਿੰਘ ਸਵਾਈ ਤੁਹਾਡਾ ਬਹੁਤ ਧੰਨਵਾਦ ਅਹਿਬਾਬ ਸਿੰਘ ਗਰੇਵਾਲ ਤੁਹਾਡਾ ਬਹੁਤ ਧੰਨਵਾਦ ਅਮਰਜੀਤ ਸਿੰਘ ਧਾਰਨੀ ਤੁਹਾਡਾ ਬਹੁਤ ਧੰਨਵਾਦ ਕੋਈ ਰੋਟੀ ਖਾਵੇ ਡਿਨਰ ਕਰੇ ਕੋਈ ਜਿਹਨਾਂ ਡਿਪਲੋਮੈਸੀ ਕਰੇ ਉਹਦੀ ਕੋਈ ਗਿਣਤੀ ਦੱਸੇ ਕੋਈ ਇੱਟ ਨਾਲ ਇੱਟ ਖੜਕਾਵੇ ਇਹ ਪੂਰੀ ਸਿਆਸਤ ਦੇ ਵਿੱਚ ਤੁਹਾਡੇ ਲਈ ਮਜ਼ੇ ਲੈਣ ਵਾਲਾ ਮਸਲਾ ਹੋ ਸਕਦਾ ਹੈ ਪਰ ਮਸਲਾ ਪੰਜਾਬ ਦਾ ਹੈ ਜੋ ਤੀਕਰ ਸਰਕਾਰ ਅਤੇ ਸੰਗਠਨ ਦੇ ਵਿੱਚ ਤਾਲਮੇਲ ਨਹੀਂ ਹੋਊਗਾ ਤੁਹਾਡੇ ਸਾਡੇ ਕੰਮ ਨਹੀਂ ਹੋਣਗੇ ਪੰਜਾਬ ਦੇ ਮੁੱਦੇ ਆ ਜਿਹੜੇ ਉਹ ਹੱਲ ਨਹੀਂ ਹੋਣਗੇ ਇਸ ਕਰਕੇ ਅਸੀਂ ਇਹ ਸਵਾਲ ਕਰਦੇ ਪਏ ਹਾਂ ਕਿਤੇ ਹਾਈਕਮਾਨ ਇਸ ਪੂਰੇ ਮਾਮਲੇ 'ਚ ਕਸੂਤਾ ਤਾਂ ਨਹੀਂ ਫਸ ਗਿਆ ਜਾਂ ਇਸ ਪੂਰੇ ਘਟਨਾਕ੍ਰਮ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਨਾ ਹੋਵੇ ਇਹ ਸਾਰਾ ਕੁਝ ਸਾਨੂੰ ਸਮਝਣਾ ਪਵੇਗਾ ਪਰ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੇ ਰਾਹ ਵੱਖ ਵੱਖ ਹੈ ਇਹਨਾਂ ਦੀ ਮੰਜ਼ਿਲ ਹੈ ਜਿਹੜੀ ਉਹ ਇੱਕ ਹੈ ਅਤੇ ਕਿਹੜੀ ਮੰਜ਼ਿਲ ਕਿਹਨੂੰ ਮਿਲਦੀ ਹੈ ਕਦੋਂ ਮਿਲਦੀ ਹੈ ਇਸ ਦਾ ਇੰਤਜ਼ਾਰ ਕਰਨਾ ਪਵੇਗਾ ਪਰ ਪੰਜਾਬ ਨੂੰ ਉਹਦੀ ਮੰਜ਼ਿਲ ਕਿਵੇਂ ਮਿਲੇਗੀ ਸਵਾਲ ਤਾਂ ਪੰਜਾਬ ਦਾ ਬਹੁਤ